ਚਾਹੁੰਦਾ ਰੱਖਣ ਲਈ ਇਹਨਾਂ ਨੂੰ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਿੰਘ ਜੀ ਤਹਿਤ ਬੀ ਬੀ ਏ ਨੇ ਸੰਖੇਪ ਦੇ ਸ਼ਬਦਾਂ ਦੇ ਵਿੱਚ ਵੀ ਦੱਸਤਾ ਸਤਿਕਾਰਯੋਗ ਮਾਤਾ ਗੁਰਨਾਮ ਸਿੰਘ ਸਿੱਧੂ ਬਾਰੇ ਵੀ ਕੁਝ ਦੱਸਿਆ, ਕਿਉਂਕਿ ਜਿਹੜਾ ਗਿਆਨ ਹੈ ਇਕੱਠੇ ਦਾਖਲ ਹੋ ਰਹੇ ਹੈ, ਇਹਨਾਂ ਸਾਰੀ ਜਾਣਕਾਰੀ ਇਹਨਾਂ ਬਾਰੇ ਬਚਪਨ ਤੋਂ ਇਕੱਠੇ ਰਹੇ ਵੀ ਨੇ। ਉਹ ਸਮਾਂ ਬੀਤਦਾ ਜਾਂਦਾ ਹੈ, ਆਪਾਂ ਨੂੰ ਬਹੁਤਾ ਸਮਾਂ ਸਕੂਲ ਤੋਂ ਵੀ ਜਾਣਾ ਨਹੀਂ ਹੋਵੇ। ਸੋ ਮੈਂ ਬੇਨਤੀ ਕਰਦਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਤ ਬਾਬਾ ਸਿੰਘ ਜੀ ਸਿੱਧੂ ਸਾਹਿਬ, ਉਹ ਵੀ ਇੱਕ ਦੋ ਮਿੰਟਾਂ ਦੇ ਲਈ ਆਪਣੇ ਵਿਚਾਰ ਰੱਖੀ। ਮਹਾਂਤ ਬਾਬਾ ਸਿੰਘ ਜੀ ਸਿੱਧੂ, ਉਹ ਵੀ ਇਸ ਕਿਤਾਬ ਬਾਰੇ ਅਤੇ ਮਹਾਂਤ ਜੀ ਦੇ ਪਰਿਵਾਰ ਬਾਰੇ ਜਾਂ ਹੋਰ ਗੱਲਾਂ ਹੈਗੀਆਂ ਜੋ ਪਿੰਡ ਦੀਆਂ ਉਹਨਾਂ ਬਾਰੇ ਜਾਣਨਾ ਪਾਉਣਗੇ। ਮੈਨੂੰ ਇਸ ਅੱਛੇ ਸਮਾਗਮ ਵਿੱਚ, ਸ਼ੁਭ ਸਮਾਗਮ ਵਿੱਚ ਹਾਜ਼ਰ ਹੋਣ ਦਾ ਸ਼ੁਭ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਮਾਣ ਮੱਤਾ ਮਹਿਸੂਸ ਕਰ ਰਿਹਾ। ਮੈਨੂੰ ਕਈ ਪੁਸਤਕਾਂ ਮੈਂ ਸਿੱਧੂ ਬਰਾੜਾ ਬਾਰੇ ਪੜ੍ਹੀਆਂ, ਮੇਰੇ ਕੋਲ ਘਰੇ ਰੱਖੀਆਂ ਹੋਈਆਂ ਵੀ ਸਿੱਧੂ ਬਰਾੜਾ ਦੇ ਇਤਿਹਾਸ ਬਾਰੇ। ਅਤੇ ਇਹ ਸਾਡੇ ਵਾਸਤੇ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਹੀ ਵਿਦਵਾਨ ਸੱਜਣ ਨੇ ਇਹ ਵਿਵੇਕਲਾ ਕੰਮ ਕਰਿਆ। ਮੈਨੂੰ ਆਪਣੇ ਪਿੰਡ ਦੇ ਇਹਨਾਂ ਸਮੇਤ ਤਿੰਨ ਰਾਈਟਰਾਂ ਦਾ ਪਤਾ। ਪਹਿਲੀ ਪੁਸਤਕ ਜਿਸਦਾ ਮੈਨੂੰ ਪਤਾ ਹੈ, ਉਹ ਵੀ ਹੁਣੇ ਹੈ, ਮੇਰੇ ਬਾਬਾ ਦੇ ਭਰਾਤਾ ਜੀ ਸਰਦਾਰ ਸ਼ੇਰ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਨੇ ਲਿਖੀ ਸੀ। ਉਸ ਕਿਤਾਬ ਦਾ ਨਾਂ ਸੀ ਅਕਾਲੀ ਲਹਿਰ ਦੀ ਜਾਨ। ਉਸ ਤੋਂ ਬਾਅਦ ਪੰਡਿਤ ਜਗਤ ਰਾਮ ਜੀ ਨੇ ਕੁਛ ਕਿਤਾਬਾਂ ਲਿਖੀਆਂ, ਜਿਨ੍ਹਾਂ 'ਚੋਂ ਇੱਕ ਸੀ ਚਿੱਤੋ ਮਿੱਤੋ ਦੀ ਵਾਰ, ਅਤੇ ਬਾਕੀ ਹੋਰ ਜੇਕਰ ਹੈਗੇ ਆ ਤਾਂ ਮੇਰੇ ਧਿਆਨ 'ਚ ਨਹੀਂ ਹੈ। ਹੁਣ ਇਹਨਾਂ ਨੇ ਜਿਹੜਾ ਵਿਸ਼ੇਸ਼ ਉਪਰਾਲਾ ਕਰਿਆ ਇਹ ਸਾਡੇ ਸਾਰਿਆਂ ਵਾਸਤੇ ਸਾਂਝਾ ਹੈ, ਕਿਉਂਕਿ ਆਪਾਂ ਸਿੱਧੂ ਪਿੰਡ ਹੈ, ਸਿੱਧੂ ਬਰਾੜ ਹੋਣ 'ਤੇ ਕਾਫੀ ਫਖਰ ਮਹਿਸੂਸ ਕਰਦੇ ਰਹਿੰਦੇ ਹਾਂ। ਇਹ ਸਾਡੇ 'ਤੇ ਇਹਨਾਂ ਦਾ ਅਹਿਸਾਨ ਹੈ, ਉਪਕਾਰ ਹੈ, ਮਿਹਰਬਾਨੀ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਅਤੇ ਬਹੁਤ ਇਹਨਾਂ ਨੂੰ ਦਿਲੋਂ ਮੁਬਾਰਕ ਕਰ ਦਿੰਦਾ। ਇਹਨਾਂ ਨੇ ਸਿਰ ਨਾਲ ਇਹ ਕੰਮ ਸਿਰ ਚੜ੍ਹਾਇਆ। ਮੈਨੂੰ ਜਿੰਨਾ ਕੁ ਪਹਿਲਾਂ ਮੋਟਾ ਮੋਟਾ ਯਾਦ ਹੈ, ਮੈਂ ਉਹ ਇੱਕੋ ਮਿੰਟ ਪਹਿਲਾਂ ਰਿਪੀਟ ਕਰਦਾ ਕਿ ਸਾਡਾ ਸ਼ੁਰੂਆਤ ਜਿਵੇਂ ਇਹਨਾਂ ਨੇ ਵੀ ਲਿਖਿਆ ਹੋਊਗਾ ਕਿ ਜੈਸਲਮੇਰ ਤੋਂ ਸ਼ੁਰੂ ਹੁੰਦੀ। ਜੈਸਲ ਰਾਓ ਰਾਜਾ ਸੀਗੇ ਜੈਸਲਮੇਰ ਦੇ, ਉਹਨਾਂ ਦਾ ਇੱਕ ਨੁਮਿੰਦਾ ਜਾਂ ਸ਼ਾਇਦ ਉਹਨਾਂ ਦਾ ਬੇਟਾ ਖੀਵਾ ਰਾਓ ਉੱਥੋਂ ਇੱਧਰ ਹਿਸਾਰ ਜ਼ਿਲ੍ਹੇ 'ਚ ਆਏ ਸੀ। ਹਿਸਾਰ ਜ਼ਿਲ੍ਹੇ 'ਚ ਆ ਕੇ ਕਿਉਂਕਿ ਉਹ ਰਾਜਪੂਤ ਲੋਕ ਸੀ ਅਤੇ ਇੱਧਰ ਜ਼ਿਮੀਂਦਾਰਾਂ ਦੀ ਲੜਕੀ ਨਾਲ, ਦਿਲਾਂ ਦੀ ਲੜਕੀ ਨਾਲ ਉਹਨਾਂ ਦਾ ਸ਼ਾਦੀ ਹੋ ਗਈ। ਅਤੇ ਉਸ ਤੋਂ ਜਿਸ ਮਾਨ ਪੁਰਸ਼ ਨੇ ਜਨਮ ਲਿਆ ਉਸਦਾ ਨਾਮ ਸਿੱਧੂ ਰਾਓ ਰੱਖਿਆ ਗਿਆ। ਉਹਨਾਂ ਨੂੰ ਤਾਂ ਉਹਨਾਂ ਨੇ ਗੁੱਸੇ ਹੋ ਕੇ ਜੈਸਲਮੇਰ ਵਾਲਿਆਂ ਨੇ ਰੋਟੀ ਪਾਣੀ ਛੇਕਦਾ ਕਿ ਇਹਦੇ ਵਿੱਚ ਤੂੰ ਖੀਵਾ ਖੋਟਾ, ਤੂੰ ਜੱਟਾਂ ਨਾਲ ਸ਼ਾਦੀ ਕਰ ਲਈ, ਆਪਾਂ ਰਾਜਪੂਤ ਹੈ, ਆਪਾਂ ਨੂੰ ਨੀਵਾਂ ਕਰ ਦਿੱਤਾ, ਮੈਂ ਵੀ ਤੈਨੂੰ ਤੇਰਾ ਤਿਆਗ ਦਿੰਦੇ ਭਾਂਡਾ ਤਿਆਗ। ਉਹ ਕਹਿੰਦੇ ਮੈਂ ਤੁਹਾਡਾ ਤਿਆਗ ਦਾ, ਮੈਂ ਹੁਣ ਬਾਕੀ ਜਿੰਨੀ ਰਿਸ਼ਤੇਦਾਰੀ ਕਰੂੰਗਾ ਸਾਡੇ ਕੇ ਜੱਟਾਂ ਨਾਲ ਹੀ ਕਰੂੰਗਾ। ਇੰਨਾ ਕੁ ਮੈਨੂੰ ਮੋਟਾ ਜਿਹਾ ਇਤਿਹਾਸ ਪੜ੍ਹਿਆ, ਬਾਕੀ ਬਰੀਕੀ ਜੀ ਮੈਨੂੰ ਪੜ੍ਹਿਆ ਹੋਇਆ ਤਾਂ ਉਹਨੂੰ ਸਾਰਾ ਯਾਦ ਰੱਖਣਾ ਮੁਸ਼ਕਲ ਹੈ। ਤਾਂ ਮੈਂ ਤੈਅ ਦਿਲੋਂ ਗੁਰਨਾਮ ਸਿੰਘ ਜੀ ਨੂੰ ਇਸ ਵਿਸ਼ੇਸ਼ ਨਵੇਕਲੇ ਉਦਮ ਵਾਸਤੇ, ਜਿਹੜਾ ਇਹਨਾਂ ਨੇ ਕਿਹਾ ਮੈਂ ਇੰਨੀ ਯਾਤਰਾ ਕਰੀ ਹੈ, ਜੈਸਲਮੇਰ ਵੀ ਗਿਆ, ਹਰਿਦੁਆਰ ਵੀ ਗਿਆ, ਉੱਥੋਂ ਬਜ਼ੁਰਗਾਂ ਦੀਆਂ ਨੀਹਾਂ ਕਢਾ ਕੇ ਲਿਆਏ ਆ, ਅਤੇ ਜਿਹੜੀ 6 ਸਾਲ ਦੀ ਮਿਹਨਤ ਹੈ, ਪਿਛਲੇ ਕਈ ਸਾਲਾਂ ਦੇ ਡਿੱਗੀਆਂ ਵੀ ਲਿਖ ਲਈ ਹੋਣੀਆਂ, ਹੁਣ ਪਤਾ ਨਹੀਂ ਕਿਉਂ ਨਹੀਂ ਪੜ੍ਹਦੇ, ਅਤੇ ਪਰ ਉਹ ਕਿੰਨੇ ਉਲਝਾਅ ਹੋਣਗੇ, ਕਿੰਨੇ ਕੰਮ ਰਹਿੰਦੇ ਹੋਣਗੇ, ਉਹ ਸਿਰੇ ਚੜ੍ਹ ਗਿਆ। ਉਹ ਆਪਣੇ ਪਿੰਡ ਵਾਸਤੇ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਆਪਾਂ ਨੂੰ ਸਭ ਨੂੰ ਇਸ ਵਿਸ਼ੇਸ਼ ਵਿਅਕਤੀ ਦਾ ਵਿਸ਼ੇਸ਼ ਧੰਨਵਾਦ ਅਤੇ ਵਿਸ਼ੇਸ਼ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਮੈਂ ਵੀ ਦਿਲੋਂ ਇਹਨਾਂ ਨੂੰ ਬਹੁਤ ਹਾਰਦਿਕ ਵਧਾਈ ਦਿੰਦਾ, ਤੁਹਾਡੇ ਨਾਲ ਸ਼ਾਮਲ ਹੈ। ਮਾਸਟਰ ਬਲਵੰਤ ਸਿੰਘ ਜੀ ਸਿੱਧੂ ਸਾਹਿਬ
ਉਹਨਾਂ ਨੇ ਆਪਣੇ ਸ਼ਬਦਾਂ ਦੇ ਰਾਹੀਂ ਅਧਿਐਨ ਕੀਤਾ ਹੈ ਕਿ ਕਿਵੇਂ ਜੀਵਾ ਰਾਓ ਦੇ ਘਰ ਬੇਟੇ ਪੈਦਾ ਹੋਏ ਸੀ ਅਤੇ ਕੋਰਟ ਹੋਣ ਕਰਕੇ ਨਾਲ ਨਹੀਂ ਸੀ ਲਾਇਆ, ਕਿਉਂਕਿ ਇਹ ਪੁਸਤਕ ਦੇ ਵਿੱਚ ਸਭ ਕੁਝ ਦੱਸਿਆ ਹੋਇਆ। ਜੇ ਅਸੀਂ ਦੱਸਦੇ ਹਾਂ ਤਾਂ ਉਹ ਗੱਲ ਹੋਰ ਹੈ, ਆਪ ਪੜ੍ਹੋਗੇ ਤਾਂ ਸਵਾਦ ਵੱਖਰਾ ਹੋਊਗਾ, ਨਾਲੇ ਜਾਣਕਾਰੀ ਦੇ ਵਿੱਚ ਵਾਧਾ ਹੋਊਗਾ। ਸੋ ਵਾਰ ਵਾਰ ਬੇਨਤੀ ਇਹੀ ਹੈ ਕਿ ਕਿਤਾਬ ਨੂੰ ਪੜ੍ਹਨਾ ਜ਼ਰੂਰ, ਇਹ ਨਾ ਸਮਝ ਲੈਣਾ ਕਿ ਮਾਸਟਰ ਗੁਰਨਾਮ ਸਿੰਘ ਨੇ ਲਿਖਤੀ ਅਤੇ ਯਾਰ ਚਲੋ ਠੀਕ ਹੈ, ਪੜ੍ਹਨਾ ਜ਼ਰੂਰ, ਪੜ੍ਹਨ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਵਿੱਚ ਅਸਲ ਗੱਲ ਕੀ ਹੈ। ਸੋ ਇਹਦੇ ਨਾਲ ਹੀ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਆਸਤੀ ਸਰਦਾਰ ਜਗਸੀਰ ਸਿੰਘ ਜੀ ਸਿੱਧੂ, ਕੂਲੀ ਸਾਹਿਬ ਪ੍ਰਿੰਸੀਪਲ ਜੀ, ਮੈਂ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਚੰਦ ਸ਼ਬਦਾਂ ਦੇ ਵਿੱਚ ਆ ਕੇ ਸਟੇਜ 'ਤੇ ਵਿਰਾਜਮਾਨ ਹੋਣ ਅਤੇ ਵਿਚਾਰ ਆਪਣੇ ਪੇਸ਼ ਕਰਨ। ਸਰਦਾਰ ਜਗਸੀਰ ਸਿੰਘ ਜੀ, ਕੂਲੀ, ਪ੍ਰਿੰਸੀਪਲ ਸਾਹਿਬ, ਅੱਜ ਦੇ ਇਸ ਸਮਾਗਮ ਦੇ ਵਿੱਚ ਹਾਜ਼ਰੀਨ, ਸਤਿਕਾਰਯੋਗ ਬਜ਼ੁਰਗੋ, ਭਰਾਵੋ ਅਤੇ ਜਿਹੜੇ ਮੇਰੇ ਲਗਾਤਾਰ ਇੱਥੇ ਪੜ੍ਹਦੇ ਰਹੇ ਮੇਰੇ ਕੋਲ ਵਿਦਿਆਰਥੀਓ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰਨਾਮ ਸਿੰਘ ਨਾਲ ਮੇਰਾ 1985 'ਚ ਮੈਂ ਇੱਥੇ ਆਇਆ ਸੀ, ਉਦੋਂ ਤੋਂ ਲੈ ਕੇ ਬਾਹਰ ਹੈ। ਪਹਿਲਾਂ ਤੋਂ ਹੀ ਇਹ ਕੁਛ ਨਾ ਕੁਛ ਕਰਦੇ ਰਹਿੰਦੇ ਸੀ, ਪ੍ਰੋਗਰਾਮ ਕਰਾਉਣਾ, ਕਿਤਾਬ ਇਹਨਾਂ ਨੇ ਲਿਖੀ, ਪਹਿਲਾਂ ਇੱਕ ਦੋ ਕਿਤਾਬਾਂ ਲਿਖੀਆਂ ਸੀ, ਮੇਰੇ ਆਉਣ ਤੋਂ ਪਹਿਲਾਂ ਲਿਖੀ ਸੀ। ਪਹਿਲਾਂ ਜਦੋਂ ਇਹ JVD ਕਰਦੇ ਸੀ ਉਦੋਂ ਵੀ ਇਹਨਾਂ ਨੂੰ ਲਿਖਣ ਦਾ ਸ਼ੌਕ ਪੈ ਗਿਆ ਸੀ। ਅੱਛਾ, ਫਿਰ ਕਰਿਆਨ ਸੁੱਖੇ ਦੇ ਵਿੱਚ ਸਕੂਲ ਦੇ ਵਿੱਚ ਇਹਨਾਂ ਦਾ ਕਾਫੀ ਅਹਿਮ ਯੋਗਦਾਨ ਰਿਹਾ, ਬਿਲਡਿੰਗ ਦੀ ਸਾਰੀ ਹੋਵੇ ਜਾਂ ਬੱਚਿਆਂ ਨੂੰ ਸੱਭਿਆਚਾਰਕ ਜਿਹੜੀਆਂ ਗਤੀਵਿਧੀਆਂ ਨਾਲ ਜੋੜਨਾ। ਸਰਦਾਰ ਗੁਰਨਾਮ ਸਿੰਘ ਜੀ ਦੀ ਦੇਣ ਹੈ ਵੀ ਅੱਜ ਸਾਡੇ ਇਲਾਕੇ ਦੇ ਸੈਂਕੜੇ ਬੱਚੇ ਆਪਦੀ ਰੋਜ਼ੀ ਰੋਟੀ ਇੱਦਾਂ ਦਾ ਪ੍ਰੋਗਰਾਮ ਕਰਕੇ, ਸੱਭਿਆਚਾਰਕ ਪ੍ਰੋਗਰਾਮ ਕਰਕੇ ਆਪਦੀ ਰੋਜ਼ੀ ਰੋਟੀ ਕਮਾ ਰਹੇ ਹਨ। ਅਤੇ ਆਉਣ ਵਾਲੇ ਸਮੇਂ 'ਚ ਤਾਂ ਉਹ ਹੋਰ ਵੀ ਕਿਸੇ ਨੂੰ ਹੋ ਸਕਦਾ ਵੀ ਕਿਸੇ ਫਿਲਮ ਵਗੈਰਾ 'ਚ ਅੱਗੇ ਲੰਘ ਜਾਣ ਤਾਂ ਬਹੁਤ ਹੀ ਜ਼ਿਆਦਾ ਤਰੱਕੀ 'ਤੇ ਪਹੁੰਚ ਜਾਣ। ਸਿਰਫ ਇਹਨਾਂ ਦੀ ਦੇਣ ਹੈ, ਇਹਨਾਂ ਨੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਤੁਸੀਂ ਜੇ ਥੋੜ੍ਹਾ ਮੁੰਡਾ ਕਰਨੀ ਤੂੰ ਮੁੰਡਾ ਆਉਂਦਾ ਸੀ ਲੈਥੋਂ ਵੀ ਵਿਚਾਰੇ ਦੀ, ਉਹ ਤੋਂ ਸ਼ੁਰੂ ਕੀਤਾ। ਬੱਚਾ ਬੜਾ ਸੋਹਣਾ ਗਾਉਂਦਾ ਸੀ, ਬੜਾ ਗਲਤ, ਉਹ ਮੁੜ ਕੇ ਗਲਤ ਸ਼੍ਰੇਣੀ 'ਚ ਪੈ ਗਿਆ, ਉਹ ਵੱਖਰੀ ਗੱਲ ਹੈ। ਇੱਦਾਂ ਮੁੰਡੇ ਗੱਗੀ ਵਰਗੇ ਹੋਰ ਕਿੰਨੇ ਸਾਰੇ ਇਹਨਾਂ ਦੇ ਚੇਲੇ, ਗੁਰਨਾਮ ਸਿੰਘ ਦੇ ਚੇਲੇ। ਉਦੋਂ ਜਦੋਂ ਕਈ ਵਾਰੀ ਕੀ ਹੁੰਦਾ ਕਿ ਕਿਸੇ ਜਿਹੜਾ ਚੰਗਾ ਕੰਮ ਕਰਨ ਵਾਲਾ ਉਹਦੀ ਪਛਾਣ ਖਿੱਚਣ ਵਾਲੇ ਵੀ ਲੋਕ, ਲੱਤਾਂ ਖਿੱਚਣ ਵਾਲੇ ਵੀ ਬੰਦੇ ਬਹੁਤ ਹੁੰਦੇ। ਉਦੋਂ ਜਦੋਂ ਇਹਨਾਂ ਨੇ ਇਹ ਕੰਮ ਕਰਨਾ ਅਤੇ ਸਾਡੇ ਨਾਲ ਦੇ ਟੀਚਰਾਂ ਨੇ ਕੀ ਕਹਿਣਾ, ਇਹ ਐਵੇਂ ਕੰਜਰ ਖੰਡੇ 'ਚ ਲੀ ਫਿਰਦਾ ਲੋਕਾਂ ਦੇ। ਹਾਲਾਂਕਿ ਸੱਭਿਆਚਾਰ ਨਾਲ ਜੋੜਨਾ ਕੋਈ ਕੰਜਰ ਖਾਨਾ ਨਹੀਂ ਹੈਗਾ। ਅੱਜ ਤੋਂ ਪਹਿਲਾਂ ਇਸ ਕਲਾ ਨਾਲ ਜੋੜਨ ਨੂੰ ਸਾਡੇ ਲੋਕ ਧੀਆਂ ਭੈਣਾਂ ਦੇ ਕੋਈ ਫਿਲਮ 'ਚ ਜਾਂਦੀ ਸੀ ਜਾਂ ਕੋਈ ਗਾਉਂਦੀ ਸੀ ਜਾਂ ਕੋਈ ਹੋਰ ਕਰਦੀ ਸੀ ਤਾਂ ਉਹਨੂੰ ਕਹਿੰਦੇ ਸੀ ਵੀ ਨਹੀਂ। ਈਵਨ ਕਾਲਜ ਦੇ ਵਿੱਚ ਵੀ ਲੜਕੀਆਂ ਨੂੰ ਪੜ੍ਹ ਨਹੀਂ ਸੀ ਲਾਉਂਦੇ। ਜਿਹੜੀ ਸਾਡੀ ਜਿਹੜੀ ਸੋਚ ਇੱਥੋਂ ਤੱਕ ਦਸਵੀਂ ਕਰਾ ਲਈ ਤਾਂ ਉੱਥੇ ਹੀ ਰੋਕ ਲੈਂਦੇ ਸੀ, ਉਦੋਂ ਬਾਅਦ ਕਾਲਜ 'ਚ ਪੜ੍ਹ ਨਹੀਂ ਸੀ ਲਾਉਂਦੇ। ਅਤੇ ਅੱਜ ਤਾਂ ਸਾਡੀਆਂ ਲੜਕੀਆਂ ਕੈਨੇਡਾ, ਅਮੈਰੀਕਾ, ਸਾਡੀਆਂ ਇਕੱਲੀਆਂ ਹੀ ਲੜਕੀਆਂ ਜਾਂਦੀਆਂ ਸੀ। ਇਹਨਾਂ ਦੀ ਸੋਚ ਉਦੋਂ ਤੋਂ ਹੀ ਅਗਾਂਹ ਵਧੂ ਰਹੀ ਹੈ ਅਤੇ ਉਸ 'ਚੋਂ ਹੀ ਗੱਲ ਇਹ ਕਿਤਾਬਾਂ ਲਈ ਬਣਦੀ। ਬਾਕੀ ਜਿੱਥੇ ਰਹੀ ਇਤਿਹਾਸ ਦੀ ਗੱਲ, ਸਾਨੂੰ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ, ਬਹੁਤੇ ਬੱਚਿਆਂ ਨੂੰ ਆਪਦੇ ਪੜਦਾਦੇ ਦਾ ਨਾਂ ਨਹੀਂ ਪਤਾ ਹੋਊਗਾ, ਕਈਆਂ ਨੂੰ ਤਾਂ ਦਾਦੇ ਦਾ ਵੀ ਨਹੀਂ ਪਤਾ ਹੋਊਗਾ ਜਿਹੜੇ ਆ ਨਵੀਂ ਪੀੜ੍ਹੀ ਹੈ, ਅਤੇ ਪੜਦਾਦੇ ਦਾ ਤਾਂ ਬਹੁਤਿਆਂ ਨੂੰ ਨਹੀਂ ਪਤਾ ਹੋਣਾ, ਅਤੇ ਉਦੋਂ ਪਿੱਛੇ ਤਾਂ ਦੂਰ ਦੀ ਗੱਲ ਹੈ। ਜੇ ਅਸੀਂ ਇੱਕ ਵਧੀਆ ਜ਼ਿੰਦਗੀ ਜਿਉਣੀ ਹੈ
ਅਸੀਂ ਸਾਨੂੰ ਸਾਡਾ ਜਿਹੜਾ ਵਿਰਸਾ ਯਾਦ ਹੋਣਾ ਚਾਹੀਦਾ, ਅਸੀਂ ਕਿੱਥੋਂ ਆਏ ਸੀ, ਕੀ ਖਾਂਦੇ ਸੀ, ਕਿਹੋ ਜਿਹੇ ਸੀ। ਹੁਣ ਜਿਵੇਂ ਅਸੀਂ ਗੱਲਾਂ ਕਰ ਲੈਂਦੇ ਹਾਂ ਵੀ ਯਾਰ ਚਟਨੀ ਨਾਲ ਰੋਟੀ ਖਾ ਲੈਂਦੇ ਸੀ, ਤੜਕੇ 4 ਵਜੇ ਉੱਠ ਕੇ ਹਲ ਪਾਉਂਦੇ ਹੁੰਦੇ ਸੀ। ਜੇ ਅਸੀਂ ਹੁਣ ਵਾਲੇ ਬੱਚਿਆਂ ਨੂੰ ਉਹ ਗੱਲਾਂ ਯਾਦ ਕਰਾਵਾਂਗੇ ਜਿਹੜੇ ਕਿ 8-8, 9-9 ਵਜੇ ਉੱਠਦੇ ਆ, ਵੀ ਅਸੀਂ ਤਾਂ ਭਾਈ ਸਾਡੇ ਦਾਦੇ ਪੜਦਾਦੇ ਇਹੋ ਜਿਹੇ ਸੀ ਵੀ ਇੰਨੀ ਮਿਹਨਤ ਕਰਦੇ ਸੀਗੇ, ਧੁੱਪ ਦੇ ਵਿੱਚ ਹੀ ਕੰਮ ਕਰਦੇ ਸੀ। ਹੁਣ ਤਾਂ ਬੱਚੇ ਏਸੀ ਦੇ ਵੀ ਅਗਾਂਹ ਲੰਘਦੇ ਜਾਂਦੇ ਵੀ ਹੋਰ ਚੀਜ਼ ਆਵੇ ਏਸੀ ਤੋਂ ਵੀ ਅੱਗੇ। ਤਾਂ ਇਹ ਜੇ ਇਹ ਚੀਜ਼ਾਂ ਨੂੰ ਅਸੀਂ ਸਮਾਜ ਦੇ ਵਿੱਚ ਕਰਨਾ ਹੈ ਤਾਂ ਸਾਨੂੰ ਸਾਡੇ ਜਿਹੜਾ ਵਿਰਸੇ ਨਾਲ ਜੁੜਨਾ ਪਊਗਾ, ਵਿਰਸੇ ਦੇ ਵਿੱਚ ਅਸੀਂ ਕੀ ਖਾਂਦੇ ਸੀ। ਅਤੇ ਇੱਕ ਆਮ ਹੀ ਕਹਾਵਤ ਹੁੰਦੀ ਸੀ ਜਦੋਂ ਕੋਈ ਮਾੜਾ ਕੰਮ ਹੋ ਜਾਂਦਾ ਕਹਿੰਦੇ ਸੀ ਪਾਤਾ ਆ ਕੇ ਸੇਵੀਆਂ 'ਚ ਲੂਣ, ਅਤੇ ਹੁਣ ਖਾਂਦੇ ਹੀ ਲੂਣ ਵਾਲੀਆਂ ਸੇਵੀ ਨੂਡਲਸ। ਏਦਾਂ ਦੀਆਂ ਜਿਹੜੀਆਂ ਅਸੀਂ ਜੇ ਅਸੀਂ ਖਾਣ ਪਾਣ ਸਾਡੇ ਬੱਚਿਆਂ ਦਾ ਅਸੀਂ ਖਾਣ ਪਾਣ ਸੁਧਾਰਨਾ ਹੈ ਤਾਂ ਇਹ ਜਿਹੜੇ ਆਹ ਮੈਕਡੋਨਲ ਕਲਚਰ ਹੈ ਜਾਂ KFC ਕਲਚਰ ਹੈ ਇਸ ਤੋਂ ਪਾਸੇ ਹਟ ਕੇ ਸਾਨੂੰ ਸਾਡੇ ਵਿਰਸੇ ਨਾਲ ਜੋੜਨਾ ਪਊਗਾ ਬੱਚਿਆਂ ਨੂੰ, ਤਾਂ ਫਿਰ ਹੀ ਸਾਡੇ ਜਿਹੜੇ ਤੰਦਰੁਸਤ ਰਹਿ ਸਕਦੇ। ਤਾਂ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬਿਮਾਰੀਆਂ ਅੱਜ ਕੱਲ੍ਹ ਹਰ ਤੁਸੀਂ ਦੇਖੀ ਹਸਪਤਾਲ 'ਚ, ਤੁਸੀਂ ਸਾਰੇ ਜਣੇ ਬੈਠੇ ਹੋ ਸੋਚ ਕੇ ਦੇਖੋ ਵੀ ਬਠਿੰਡੇ ਦੇ ਵਿੱਚ ਕਿੰਨੇ ਕੁ ਡਾਕਟਰ ਹੁੰਦੇ ਸੀ, ਹੱਡੀਆਂ ਵਾਲਾ ਡਾਕਟਰ ਹੁੰਦਾ ਸੀ ਜਾਂ ਕੋਈ ਕੋਈ ਸਰਜਨ ਹੁੰਦਾ ਸੀ, ਆਪਰੇਸ਼ਨ ਵਾਲਾ ਸਰਜਨ ਹੁੰਦਾ ਸੀ, ਆਹ ਦਿਮਾਗ ਵਾਲੇ ਤਾਂ ਡਾਕਟਰ ਹੀ ਨਹੀਂ ਸੀ ਹੁੰਦੇ, ਆਹ ਥੋੜ੍ਹੇ ਚਿਰ ਦੇ ਹੀ ਹੈ ਜਿਹਨੂੰ ਸੈਕਟਰੀ ਦੇ ਡਾਕਟਰ ਕਹਿੰਦੇ ਆ। ਹੁਣ ਹਰ ਗਲੀ ਦੇ ਵਿੱਚ ਦਿਮਾਗ ਵਾਲਾ ਡਾਕਟਰ ਬੈਠਾ, ਉਹਨੇ ਬੋਰਡ ਲਾਇਆ ਆਪਦੀ ਟੈਨਸ਼ਨ ਦੂਰ ਕਰੋ, ਬਿਮਾਰੀਆਂ ਟੈਨਸ਼ਨ ਦੂਰ ਕਰੋ, ਨਸ਼ੇ ਛੱਡੋ, ਨਸ਼ੇ ਵਾਲੇ ਡਾਕਟਰ ਵੀ ਨਹੀਂ ਸੀ ਹੁੰਦੇ। ਹਾਲਾਂਕਿ ਨਸ਼ੇ ਤਾਂ ਉਦੋਂ ਵੀ ਚੱਲਦੇ ਸੀ ਲੇਕਿਨ ਨਸ਼ੇ ਛਡਾਉਣ ਵਾਲੇ ਡਾਕਟਰ ਨਹੀਂ ਸੀ ਹੁੰਦੇ, ਜੋ ਨਸ਼ੇ ਉਦੋਂ ਰਵਾਇਤੀ ਨਸ਼ੇ ਹੁੰਦੇ ਸੀ ਤਾਂ ਉਹਦਾ ਕੋਈ ਜ਼ਿੰਦਗੀ 'ਤੇ ਸਾਡੀ 'ਤੇ ਮਾੜਾ ਪ੍ਰਭਾਵ ਨਹੀਂ ਸੀ ਪੈਂਦਾ। ਹੁਣ ਇਹੋ ਜਿਹੇ ਨਸ਼ੇ ਹੈ ਵੀ ਜਿਹੜੇ ਸਾਨੂੰ ਮਾਨਸਿਕ ਤੌਰ 'ਤੇ ਬਿਮਾਰ ਬਣਾਉਂਦੇ, ਤਾਂ ਉਹਦੇ ਵਾਸਤੇ ਸਾਨੂੰ ਜਿਹੜੇ ਮਾਨਸਿਕ ਰੋਗਾਂ ਦੇ ਡਾਕਟਰਾਂ ਦੀ ਲੋੜ ਪੈਂਦੀ ਹੈ। ਤਾਂ ਇਸ ਕਰਕੇ ਅਖੀਰ ਦੇ ਵਿੱਚ ਮੈਂ ਮਾਰਚ ਜੀ ਨੂੰ ਵਧਾਈ ਦੇਊਂਗਾ ਕਿ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ। ਅਤੇ ਜਿਵੇਂ ਅਸੀਂ ਇੱਕ ਜਨਰਲ ਦੀ ਗੱਲ ਕਰਦਾ ਹਾਂ ਮੈਂ, ਅਤੇ ਤੁਸੀਂ ਕਲਿਆਣ ਸੁੱਖੇ ਦੇ ਸਕੂਲ ਵੱਲ ਨਿਗਾਹ ਮਾਰ ਕੇ ਦੇਖੋ, ਹਰਿਆ ਭਰਿਆ ਰੁੱਖ ਹੈ, ਹਰਿਆ ਭਰਿਆ ਸਕੂਲ ਹੈ। ਮੈਂ ਕਹਿੰਦਾ ਜਿੰਨੇ ਰੁੱਖ ਆਪਣੇ ਸਕੂਲ ਦੇ ਵਿੱਚ ਕਲਿਆਣ ਸੁੱਖੇ ਦੇ ਵਿੱਚ ਹੈ ਤਾਂ ਕੋਈ ਨੇੜੇ ਤੇੜੇ ਨਹੀਂ ਹੋਣੇ, ਉਹ ਸਭ ਮੈਂ ਗੁਰਨਾਮ ਸਿੰਘ ਅਤੇ ਆਪਣੇ ਵਿਚਾਰੇ ਜਿਹੜੇ ਹਰਵੰਸ ਸਿੰਘ DP ਸਾਹਿਬ ਜਿਹਨਾਂ ਦੀ ਡੈਥ ਹੋ ਗਈ, ਆ ਗੁਰਮੀਤ ਸਿੰਘ ਬੈਠੇ ਹੈ, ਇਹਨਾਂ ਗੁਰਵੇਲ ਸਿੰਘ ਬੈਠੇ ਹੈ, ਸਾਰੇ ਇਹਨਾਂ ਦੇ ਅਸੀਂ ਇਕੱਠੇ ਹੋ ਕੇ ਉਹ ਰੁੱਖ ਅਸੀਂ ਲਾਏ ਆ। ਅਤੇ ਇੱਦਾਂ ਦਾ ਜਿਵੇਂ ਮੈਂ ਗੁਰਨਾਮ ਸਿੰਘ ਨੂੰ ਕਹੂੰਗਾ ਵੀ ਨਾਲ ਦੀ ਨਾਲ ਜਿਹੜੇ ਸਾਡੇ ਇੱਕ ਰੁੱਖ ਲਾਉਣ ਦਾ ਵੀ ਜਿਹੜਾ ਅਸੀਂ ਜਿਹੜਾ ਹੁਣ ਮੌਜੂਦਾ ਉਹ ਚਾਲੂ ਰੱਖੀਏ, ਅਤੇ ਇਹਨਾਂ ਨੂੰ ਪਰਮਾਤਮਾ ਚਾਹੁੰਦਾ ਪਰਮਾਤਮਾ ਅੱਗੇ ਅਰਦਾਸ ਕਰਦਾ ਅਤੇ ਇਹਨਾਂ ਦੀ ਕਲਮ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਯੂਸੇਫ ਸਿੰਘ ਸਿੱਧੂ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਅਤੇ ਨਾਲ ਹੀ ਅਖੀਰ ਦੇ ਵਿੱਚ ਸਭ ਤੋਂ ਵੱਡੀ ਗੱਲ ਜੋ ਕਹਿ ਗਈ, ਜੋ ਬੂਟੇ ਲਾਉਣ ਦੀ ਗੱਲ ਕਹੀ ਹੈ, ਇਹ ਬੂਟੇ ਦੋ ਤਰ੍ਹਾਂ ਦੀ ਗੱਲ ਕਹਿ ਕੇ ਗਏ ਨੇ। ਇੱਕ ਤਾਂ ਗੱਲ ਕਹਿ ਗਈ ਇਹ ਹਰਿਆ ਭਰਿਆ ਰੱਖਣ ਦੀ ਖਾਤਰ, ਜੋ ਅਸੀਂ ਦਰਖਤ ਲਾਉਂਦੇ ਹਾਂ ਉਹ, ਅਤੇ ਨਾਲ ਹੀ ਗੁਰਨਾਮ ਸਿੰਘ ਜੀ ਇਹਨਾਂ ਨੇ ਬੇਨਤੀ ਕੀਤੀ ਹੈ ਅਤੇ ਵੀ ਬੂਟੇ ਚਾਲੂ ਰੱਖਣੇ ਹੈ, ਕਿਹੜੇ ਬੂਟੇ, ਅਤੇ ਵੀ ਇੱਕ ਬੂਟੇ ਹੋਰ ਵੀ ਪੈਦਾ ਕਰੋ ਜੋ ਇਤਿਹਾਸ ਨੂੰ ਅੱਗੇ ਵਧਾਉਂਦੇ ਰਹਿਣ ਅਤੇ ਲਿਖਦੇ ਰਹਿਣ। ਇਹ ਵੀ ਨਾਲ ਕਹਿੰਦੇ ਬੂਟੇ ਲਾਉਣੇ ਆ ਤੁਸੀਂ, ਸੋ ਮੈਂ ਬਹੁਤਾ ਸਮਾਂ ਨਹੀਂ ਲੈਂਦਾ ਅਤੇ ਆਪਾਂ ਸਮਾਪਤੀ ਵੱਲ ਨੂੰ ਵਧੀਏ। ਮੈਂ ਬੇਨਤੀ ਕਰਦਾ ਇਸ ਪੁਸਤਕ ਦੇ ਲੇਖਕ ਵਿਦਵਾਨ ਇਤਿਹਾਸਕਾਰ, ਮੈਂ ਲਫਜ਼ਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦਾ ਕਿ ਕੀ ਵੀ ਸਿਫਤ ਕਰਾਂ, ਸੋ ਮੈਂ ਬੇਨਤੀ ਕਰਦਾ ਮਾਸਟਰ ਗੁਰਨਾਮ ਸਿੰਘ ਜੀ ਸਿੱਧੂ ਬਾਬੇ ਕੇ ਉਹ ਆਪਣੇ ਵਿਚਾਰ ਪੇਸ਼ ਕਰਨਗੇ, ਮਾਸਟਰ ਗੁਰਨਾਮ ਸਿੰਘ ਸਿੱਧੂ ਬਾਬੇ ਕੇ। ਸਾਰੇ ਨਗਰ ਵਾਸੀ ਬਾਹਰੋਂ ਦੇ ਸਿੱਧੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤਾਬ ਬਾਰੇ ਜਾਂ ਮੇਰੇ ਬਾਰੇ ਵੀ ਗੱਲਾਂ ਬਾਤਾਂ ਬਹੁਤ ਦੱਸੀਆਂ ਜਾ ਚੁੱਕੀਆਂ। ਮੈਂ ਸਿਰਫ ਸ਼ੋਰਟਲੀ ਗੱਲ ਕਰਦਾ ਕਿ ਇੱਕ ਤਾਂ ਇਸ ਪੁਸਤਕ ਨੂੰ ਲਿਖਣ ਵਾਸਤੇ 10-12 ਪੁਸਤਕਾਂ ਹੋਰ ਪੜ੍ਹ ਕੇ ਬਕਾਇਦਾ ਨਿਚੋੜ ਕੱਢਣ ਦੀ ਕੋਸ਼ਿਸ਼ ਕੀਤੀ। ਇਹਨਾਂ ਕਿਤਾਬਾਂ ਦੇ ਵਿੱਚ ਥੋੜ੍ਹਾ ਬਹੁਤਾ ਰਲਾ ਜਾਂ ਕੋਈ ਚੀਜ਼ ਸੋਚਿਆ ਨਹੀਂ, ਉਹਨੂੰ ਕੋਸ਼ਿਸ਼ ਕੀਤੀ ਗਈ ਹੈ ਵੀ ਨਾ ਛੱਡਿਆ ਜਾਵੇ। ਇਸੇ ਕਰਕੇ ਜੈਸਲਮੇਰ ਜਾਣਾ ਜਾਂ ਹਰਦੁਆਰ ਜਾਣਾ ਲੋੜ ਸੀ। ਜੈਸਲਮੇਰ ਜਿਹੜੇ ਬੰਦੇ ਜਾਂਦੇ ਆ ਉਹਨਾਂ ਨੂੰ ਜਾਣਕਾਰੀ ਇੱਥੇ ਦੱਸਦਿਆਂ ਕਿ ਜਦੋਂ ਦੂਜੀ ਮੰਜ਼ਿਲ 'ਤੇ ਆਪਾਂ ਪਹੁੰਚ ਜਾਂਦੇ ਤਾਂ ਉੱਥੇ ਕਈ ਵਾਰੀ ਚਾਂਦੀ ਚਾਰ ਜਗ੍ਹਾ ਜਿਹੜਾ ਲਿਖਿਆ ਹੋਇਆ ਆਪਾਂ ਨਹੀਂ ਪੜ੍ਹਦੇ। ਉੱਥੇ ਦੋ ਮੋਹਰ ਦੇ ਦਰਖਤ ਬਣੇ ਨੇ, ਇੱਕ ਦਰਖਤ ਦੇ ਉੱਤੇ ਕ੍ਰਿਸ਼ਨ ਜੀ ਤੋਂ ਲੈ ਕੇ ਜੈਸਲਮੇਰ ਤੱਕ ਦਾ ਇਤਿਹਾਸ, ਇੱਕ ਦੇ ਉੱਤੇ ਜੈਸਲਮੇਰ ਤੋਂ ਲੈ ਕੇ ਮਹਿਰਾਜ ਤੱਕ ਦਾ ਇਤਿਹਾਸ। ਕਈ ਵਾਰੀ ਆਪਾਂ ਚੱਲਦੀ ਚੱਲਦੀ ਵੀ ਬੂਟਾ ਜਿਹਾ ਮੈਂ ਦੇਖ ਕੇ ਨਾ ਜਾਣੇ, ਉਹਦੇ ਮੈਂ ਫੋਟੋ ਖਿੱਚੀਆਂ ਸੀ, ਫੋਟੋਆਂ ਦੇ ਵਿੱਚ ਵੀ ਜਿਹੜਾ ਲਾ ਹੋਇਆ ਸ਼ਾਇਦ ਮੈਨੂੰ ਲੱਗਦਾ ਵੀ ਉੱਥੋਂ ਹੋਇਆ, ਕਿਉਂਕਿ ਉਹਦੇ ਬੂਟੇ ਬਣੇ ਹੋਏ ਆ ਉਹ ਰਾਜੇ ਮਹਾਰਾਜਿਆਂ ਦੇ, ਜੇ ਆਪਣੇ ਬਜ਼ੁਰਗ ਰਾਜੇ ਮਹਾਰਾਜੇ ਸੀ। ਪਰ ਜਿਵੇਂ ਜੈਸਲਮੇਰ ਤੋਂ ਬਾਅਦ ਹੀ ਉਹਨਾਂ ਦਾ ਪੁੱਤਰ ਨਹੀਂ ਸੀ ਰਾਜਾ ਬਣਿਆ, ਭਤੀਜਾ ਬਣਿਆ ਸੀ, ਉਹ ਤੋਂ ਬਾਅਦ ਫਿਰ ਉਹਨਾਂ ਦਾ ਪੁੱਤਰ ਬਣਿਆ। ਉੱਥੇ ਉਹ ਭਤੀਜੇ ਨੂੰ ਵੀ ਆਪਣੀ ਲੜੀ ਦੇ ਵਿੱਚ ਸ਼ਾਮਿਲ ਕੀਤਾ। ਇਸ ਤਰ੍ਹਾਂ ਦੇ ਭੁਲੇਖੇ ਪੈ ਗਏ, ਦਾਸ ਨੇ ਕੋਸ਼ਿਸ਼ ਕੀਤੀ ਵੀ ਉਹ ਭੁਲੇਖੇ ਦੂਰ ਕੀਤੇ ਜਾਣ। ਜਿੱਥੋਂ ਤੱਕ ਪਿੰਡ ਦਾ ਸਵਾਲ ਹੈ, ਮੇਰੀ ਕੋਸ਼ਿਸ਼ ਤਾਂ ਸੀ ਕਿ ਅੱਜ ਤੋਂ 7 ਦਿਨ ਪਹਿਲਾਂ ਕਿਤਾਬ ਦਾ ਲਾਸਟ ਪੰਨਾ ਛੱਡਿਆ ਵੀ ਜਿਹੜਾ 7 ਦਿਨ ਪਹਿਲਾਂ ਗ੍ਰਹਿਣ ਦੇ ਵਿੱਚ ਮਲਕੇ ਦੇ ਵਿੱਚ ਕਿਸੇ ਨੇ ਜਨਮ ਲਿਆ ਮੁੰਡੇ ਨੂੰ ਉਹਦੀ ਫੋਟੋ ਵੀ ਲਾ। ਪਰ ਜੇ ਮੈਂ ਤੁਹਾਨੂੰ ਦੱਸਿਆ ਵੀ ਉਹ ਸਹਿਯੋਗ ਨਹੀਂ ਪੂਰਾ ਮਿਲਦਾ, ਇਸ ਕਰਕੇ ਕਿਸੇ ਪਰਿਵਾਰ ਦਾ ਵੱਧ ਵੀ ਹੈ ਨਹੀਂ, 18 ਤੋਂ 20 ਸਾਲ ਦੀ ਉਮਰ ਜਿਹੜੀ ਹੈ ਆਪਣੇ ਪਿੰਡ ਦਾ ਹਰ ਇਨਸਾਨ ਉਹਦੀ ਫੋਟੋ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਪੰਨੇ ਦੇ ਉੱਤੇ ਉਹਨਾਂ ਦੇ ਘਰ ਦਾ ਵੇਰਵਾ ਹੈ, ਇੱਕ ਦੇ ਉੱਤੇ ਫੋਟੋ, ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗ ਸਕੇ ਵੀ ਅਸੀਂ ਕਿਹੜੇ ਸਭ ਤੋਂ ਨੇੜੇ ਹਾਂ ਅਤੇ ਕਿਹੜਾ ਸਾਡਾ ਕੀ ਲੱਗਦਾ। ਅਤੇ ਤਾਂ ਇਹ ਨਹੀਂ ਪਤਾ ਵੀ ਇਹ ਚਾਚਾ ਹੈ, ਤਾਇਆ ਹੈ। ਮੈਂ ਥੋੜ੍ਹੇ ਜਿਹੇ ਪਹਿਲੇ ਸਾਡੇ ਘਰਾਂ 'ਚ ਹੀ ਐਡੀ ਗੁੱਡੀ ਆਈ, ਤਾਇਆ ਸਤਿ ਸ਼੍ਰੀ ਅਕਾਲ। ਮੈਂ ਸੋਚਿਆ ਵੀ ਤਾਇਆ ਤਾਂ ਮੈਂ ਘੱਟੋ ਘੱਟ 60 ਸਾਲ ਦਾ ਲੱਗਦਾ ਹਾਂ, ਤਾਏ ਵਾਲਾ ਕਿਹੜਾ ਗਿਆ ਇੱਦਾਂ ਪੁੱਛਿਆ। ਚਲਾਨੇ ਦੀ ਕੁੜੀ ਹੈ, ਮੈਂ ਕਿਹਾ ਤੇਰੇ ਤਾਂ ਭਾਈ ਬਾਪੂ ਦਾ ਤਾਂ ਐਮ ਹੈ, ਤੂੰ ਬਾਪੂ ਗਲਤ ਹੈ ਵੀ ਕਹਿਣ ਤੋਂ ਬਾਅਦ ਉਹ ਗੱਲਾਂ। ਇਸ ਤੋਂ ਬਾਅਦ ਉਮੀਦ ਹੈ ਵੀ ਕਿਤਾਬ ਪੜ੍ਹ ਕੇ ਨਹੀਂ ਹੋਣ ਜ਼ਿਆਦਾ ਨਾ ਕਹਿੰਦਾ ਹੋਇਆ। ਮੈਂ ਜਿਹੜੇ ਵੀਰਾਂ ਨੇ ਮੇਰਾ ਵਿਸ਼ੇਸ਼ ਸਹਿਯੋਗ ਦਿੱਤਾ ਹੈ ਉਹਨਾਂ ਦਾ ਵੀ, ਅਤੇ ਜਿਹੜੇ ਪਿੰਡ ਵਾਸੀਆਂ ਨੇ ਆਮ ਸਹਿਯੋਗ ਦਿੱਤਾ ਉਹ ਵੀ ਕਹਿਣ ਤੋਂ ਪਾਵ ਲੈ ਕੇ ਕਿਲਾ ਜੋਨ ਸਿੰਘ ਆਪਣਾ ਨਵਾਂ ਪਿੰਡ ਨਿਓਰ ਇਹਨਾਂ ਪਿੰਡਾਂ ਦਾ ਵੀ ਵੇਰਵਾ ਵਿੱਚ ਹੈ, ਜੋ ਆਪਣੇ ਸਾਧੂ ਪੋਤੀ ਰਹੇ ਜਾਂ ਦੂਜੀਆਂ ਪਤੀਆਂ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਹਿਯੋਗ। ਧੰਨਵਾਦ। ਮਾਸਟਰ ਗੁਰਨਾਮ ਸਿੰਘ ਸਿੱਧੂ ਸਾਹਿਬ ਨੇ ਆਪਣੀ ਪੁਸਤਕ ਦੇ ਬਾਰੇ ਦੱਸਤਾ ਕਿ ਕਿਵੇਂ ਇੱਕ ਪੰਨੇ ਦੇ ਉੱਤੇ ਪਰਿਵਾਰ ਦਾ ਵੇਰਵਾ ਹੈ, ਦੂਜੇ ਪਾਸੇ ਫੋਟੋ ਛੱਪੀਆਂ ਹੋਈਆਂ ਨੇ। ਸੋ ਮੈਂ ਮਾਸਟਰ ਜੀ ਦੇ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮਾਫ਼ੀ ਵੀ ਮੰਗਦਾ, ਕਿਉਂਕਿ ਕਈ ਬੰਦਿਆਂ ਦੀਆਂ ਫੋਟੋਆਂ ਕਈ ਬੱਚਿਆਂ ਦੀਆਂ ਜਾਂ ਪਰਿਵਾਰ ਦੀਆਂ ਲਾਉਣ ਵਾਲੀਆਂ ਰਹਿ ਗਈਆਂ ਜਾਂ ਉਹਨਾਂ ਨੇ ਫੋਟੋਆਂ ਭੇਜੀਆਂ ਨਹੀਂ। ਸੋ ਉਹ ਕਿਸੇ ਕਿਸਮ ਦਾ ਵੀ ਗਿਲਾ ਗੁੱਸਾ ਨਾ ਕਰਨਾ ਕਿ ਸਾਡੀ ਫੋਟੋ ਨਹੀਂ ਲੱਗੀ, ਕਿਉਂਕਿ ਜਾਂ ਤਾਂ ਉਹਨੇ ਫੋਟੋਆਂ ਭੇਜਣੀਆਂ ਹੀ ਹੈ ਅਤੇ ਜਾਂ ਫਿਰ ਲਾਉਣ ਤੋਂ ਰਹਿ ਗਈਆਂ। ਸੋ ਪਹਿਲੇ ਆਪਣੀ ਮਾਫ਼ੀ ਮੰਗ ਲੈਂਦੇ ਹਾਂ। ਸੋ ਮੈਂ ਬੇਨਤੀ ਕਰਦਾ ਹੈ ਇੱਕ ਮਿੰਟ ਦੇ ਵਾਸਤੇ ਆਪਣੇ ਪਿੰਡ ਦੇ ਪੱਤਰ ਪ੍ਰੇਰਕ ਹੈ ਜੋ ਰਾਮ ਸਰੂਪ ਸਿੰਘ ਨਾਵਲਕਾਰ ਵੀ ਹੈ ਅਤੇ ਪ੍ਰੈਸ ਰਿਪੋਰਟਰ ਵੀ ਹੈ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਵੀ ਇੱਕ ਮਿੰਟ ਦੇ ਵਾਸਤੇ ਆਪਣੇ ਵਿਚਾਰ ਆ ਜਿਹੜੇ ਉਹ ਪੇਸ਼ ਕਰਨਗੇ। ਭਾਈ ਰਾਮ ਸਿੰਘ ਜੀ ਪੱਤਰ ਪ੍ਰੇਰਕ। ਅੱਜ ਦੇ ਇਸ ਸਮਾਗਮ ਵਿੱਚ ਪਹੁੰਚੇ ਹੋਏ ਸਾਰੇ ਸੀਨੀਅਰ ਨਗਰ ਵਾਸੀਆਂ ਅਤੇ ਮੇਰੇ ਅਧਿਆਪਕ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਸਰਦਾਰ ਗੁਰਨਾਮ ਸਿੰਘ ਸਿੱਧੂ, ਜਗਸੇਵ ਸਿੰਘ ਸਿੱਧੂ, ਸਰਦਾਰ ਗੁਰਮੀਤ ਸਿੰਘ ਸਿੱਧੂ, ਬਲਵਿੰਦਰ ਸਿੰਘ ਸਿੱਧੂ ਅਸੀਂ ਨਾਂ ਤਾਂ ਹੀ ਲੈ ਸਕਦੇ, ਬਹੁਤ ਸਾਡੇ ਸਤਿਕਾਰਯੋਗ ਸਾਰੇ ਅਧਿਆਪਕ ਬੈਠੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦੋਸਤੋ
ਵਿਚਾਰਸ ਕਰਦਿਆਂ ਵੀ ਕੋਈ ਵੀ ਜਿਹੜਾ ਲੇਖਕ ਆਪਣਾ ਘਰ ਦਾ ਉਹਦੇ ਪਿੱਛੇ ਉਹਦਾ ਇੱਕ ਮਨਸਾ ਹੁੰਦੀ ਆ ਕਿ ਜਿਹੜਾ ਮੇਰਾ ਪਿੰਡ ਆ ਇਹਦਾ ਨਾਂ ਬਣਿਆ ਰਹੇ। ਕਿਉਂਕਿ ਜਦੋਂ ਵੀ ਆਪਾਂ ਕੋਈ ਹਵਾਲਾ ਲੈਣਾ ਹੁੰਦਾ ਉਹ ਬੁੱਕ 'ਚ ਮਿਲਦਾ ਅਤੇ ਬੁੱਕ ਨੂੰ ਹੀ ਮੰਨਿਆ ਜਾਂਦਾ। ਇੱਥੋਂ ਤੀਕਰ ਕੇ ਮਾਣਯੋਗ ਅਦਾਲਤਾਂ ਵਿੱਚ ਵੀ ਬੁੱਕਾਂ ਨੂੰ ਇੱਕ ਹਵਾਲੇ ਤੌਰ 'ਤੇ ਮੰਨਿਆ ਜਾਂਦਾ। ਜਿਹੜੀ ਅੱਜ ਤੁਸੀਂ ਕਿਤਾਬ ਦੇਖੀ ਆ, ਅੱਜ ਸ਼ਾਇਦ ਤੁਹਾਡੇ ਲਈ ਇੱਕ ਸਰਦਾਰ ਗੁਰਨਾਮ ਸਿੰਘ ਸਿੱਧੂ ਦੀ ਕਿਤਾਬ ਹੋਵੇ, ਪਰ ਆਉਣ ਵਾਲੇ ਸਮੇਂ ਵਿੱਚ ਇਹ ਇੱਕ ਹਵਾਲਾ ਬਣ ਜਾਣਾ ਹੈ ਜਿਸ ਨੂੰ ਲੈਣ ਲਈ ਤੁਸੀਂ ਵੱਡੀਆਂ ਵੱਡੀਆਂ ਲਾਇਬ੍ਰੇਰੀਆਂ ਵਿੱਚ ਆਉਂਗੇ। ਕਿਉਂਕਿ 1984-85 ਦੇ ਵਿੱਚ ਸਭ ਤੋਂ ਪਹਿਲੀ ਇੱਕ ਕਿਤਾਬ ਲਿਖੀ ਸੀ ਗਾਡੀ ਰਾਹ, ਉਹ ਆਪਣੇ ਪਿੰਡ ਦੇ ਚਿੱਤੂ ਮਿੱਤੂ ਵਾਪਸੀ। ਅੱਜ ਉਹ ਸਿਰਫ ਕਿਤਾਬ ਪਈ ਕਿੱਥੇ ਆ, ਉਹ ਕਲਕੱਤੇ ਦੀ ਲਾਇਬ੍ਰੇਰੀ ਵਿੱਚ ਪਈ ਆ, ਉੱਥੇ ਮਿਲ ਸਕਦੀ ਆ। ਮੈਂ ਇਤਿਹਾਸ ਤਾਂ ਦੱਸਦਾ ਦੋਸਤੋ, ਆਪਾਂ ਕਿਸੇ ਵੀ ਚੀਜ਼ ਹਲਕੇ 'ਚ ਲੈ ਜਾਂਦੇ ਹਾਂ ਵੀ ਚਲੋ ਕੋਈ ਨਾ, ਗੁਰਨਾਮ ਸਿੰਘ ਸਿੱਧੂ ਆਪਣੇ ਪਿੰਡ ਦੀ ਆ, ਉਹਨਾਂ ਨੇ ਲਿਖੀ ਆ। ਪਰ ਇਹ ਮੈਂ ਤੁਹਾਨੂੰ ਦੱਸਦਾ ਵੀ ਇੱਕ ਲੇਖਕ ਲਈ ਕਿਹਨੀ ਚੀਜ਼ ਹੁੰਦੀ ਆ, ਉਹ ਮੁਖਤਿਆਰ ਸਿੰਘ ਜਫਰ ਆ। ਜਦੋਂ ਉਹਨਾਂ ਨੂੰ ਕਿਤਾਬ ਨਹੀਂ ਮਿਲੀ, ਉਹਨਾਂ ਨੇ ਆਹ ਦੁਬਾਰਾ ਕਿਤਾਬ ਲਿਖੀ। ਅਸੀਂ ਪਿੱਛੇ ਜੀ ਉਹਨਾਂ ਕੋਲ ਮਿਲਣ ਗਏ, ਇੰਟਰਵਿਊ ਕਰਨ ਗਏ, ਉਹਨਾਂ ਨੇ ਸਾਨੂੰ ਕਿਹਾ ਵੀ ਇਹਨਾਂ ਪਿੰਡ ਹੈਗਾ ਮਾਲੋਕਾ, ਫਤਾ ਮਾਲੋਕਾ, ਇਹ ਮਾਨਸਾ 'ਚ ਆ, ਕਿਹੜਾ ਮਾਲੋਕਾ, ਇਹ ਜੀਰੇ ਕੋਲ ਫਿਰੋਜ਼ਪੁਰ 'ਚ ਆ। ਅਸੀਂ ਆਖਿਆ ਵੀ ਤੁਹਾਨੂੰ ਐਡੀ ਕੀ ਜ਼ਰੂਰਤ ਸੀ ਭੈਣ ਮਸਲਾ ਸਾਡੇ ਪਿੰਡ ਦਾ, ਵੀ ਤੁਸੀਂ ਇੰਨਾ ਕਿਉਂ ਚਾਰ ਨਾਲ ਲਿਖਿਆ? ਕਹਿੰਦੇ ਜਿਹੜੀ ਇਹ ਇਤਿਹਾਸ ਆ ਨਾ, ਮੇਰੇ ਮਨ ਨੂੰ ਟੁੰਬ ਗਿਆ। ਕਹਿੰਦੇ ਦੂਸਰੀ ਵਾਰ ਉਹਨਾਂ ਨੇ ਕਿਤਾਬ ਲਿਖੀ। ਆਪਣੇ ਨਾਲ ਕੋਈ ਲਿੰਕ ਨਹੀਂ ਉਹਨਾਂ ਦਾ, 150 ਕਿਲੋਮੀਟਰ 'ਤੇ ਬੈਠੇ ਆ, ਪਰ ਫਿਰ ਵੀ ਉਹ ਲੇਖਕ ਨੇ ਕਿਤਾਬ ਲਿਖੀ। ਉਹ ਕਹਿੰਦੇ ਅੱਜ ਤੁਹਾਡੇ ਪਿੰਡ ਦਾ ਸਾਡੇ ਕੋਲ ਪਹਿਲਾ ਬੰਦਾ ਇੰਟਰਵਿਊ ਕਰਨ ਆਇਆ, ਵੀ ਸਾਨੂੰ ਇੰਨਾ ਹੀ ਬਹੁਤ ਆ। ਸੋ ਦੋਸਤੋ, ਮੇਰਾ ਕਹਿਣ ਦਾ ਮਤਲਬ ਇੱਥੇ ਆ, ਜੇ ਕੋਈ ਕਿਤਾਬ ਲਿਖਦਾ, ਇਤਿਹਾਸ ਲਿਖਦਾ, ਉਹਦਾ ਸਾਥ ਦਿਆ ਕਰੋ, ਉਹ ਭਾਵੇਂ ਕੋਈ ਵੀ ਹੋਵੇ। ਗੁਰਨਾਮ ਸਿੰਘ ਸਿੱਧੂ ਤਾਂ ਬਹੁਤ ਸੁਲਝੇ ਹੋਏ ਪਏ, ਇਹਨਾਂ ਵਾਰਤਾ ਮੈਂ ਕਹਿ ਨਹੀਂ ਸਕਦਾ, ਕਿਉਂਕਿ ਸਾਨੂੰ ਇਹਨਾਂ ਨੇ ਜੋ ਪੜ੍ਹਾਇਆ, ਜੋ ਬੋਲਦੇ ਹਾਂ, ਜਿਹੜਾ ਮੈਂ ਬੋਲਦਾ ਇਹ ਵੀ ਇਹਨਾਂ ਨੇ ਮੈਨੂੰ ਬੋਲਣ ਲਾਇਆ। ਮੈਂ ਸਟੇਜ 'ਤੇ ਨਹੀਂ ਬੋਲਦਾ ਹੁੰਦਾ ਸੀ, ਪਹਿਲੀ ਵਾਰ ਇਹਨਾਂ ਨੇ ਮੈਨੂੰ ਧੱਕੇ ਨਾਲ ਸਟੇਜ 'ਤੇ ਚੜ੍ਹਾਉਂਦਾ ਸੀ, ਅਤੇ ਚਲੋ ਉਦੋਂ ਲੱਤਾਂ ਵੀ ਕੰਬਾਂ, ਬੜਾ ਕੁਛ ਹੋਇਆ, ਪਰ ਇਹਨਾਂ ਨੇ ਅੱਲਾ ਸ਼ੇਰੀ ਦਿੱਤੀ ਅਤੇ ਅੱਜ ਅਸੀਂ ਖੁੱਲ੍ਹਾ ਬੋਲਦੇ ਹਾਂ, ਚੰਗਲਾ 'ਤੇ ਬੋਲਦੇ ਹਾਂ, ਠੀਕ ਹੈ ਨਾ। ਸੋ ਨਿੱਕੀ ਚਣ ਬੋਲਦੀ ਆ, ਕਹਿੰਦੇ ਚੰਗਿਆੜੀ ਹੁੰਦੀ ਆ, ਉਹ ਇੱਕ ਚੰਗਿਆੜੀ ਹੁੰਦੀ, ਉਹ ਅੱਗ ਹੁੰਦੀ ਆ ਵੱਡੇ ਵੱਡੇ, ਕਹਿੰਦੇ ਉਹ ਢੇਰ ਜਿਹੜੇ ਗੰਦ ਦਿੰਦੇ ਉਹ ਸਾੜ ਦਿੰਦੀ ਆ। ਸੋ ਇਸੇ ਤਰ੍ਹਾਂ ਕਿਸੇ ਨੂੰ ਹਲਕੇ 'ਚ ਨਾ ਲਾਓ। ਜੇ ਗੁਰਨਾਮ ਸਿੰਘ ਸਿੱਧੂ ਨੇ ਨਹੀਂ ਕੋਸ਼ਿਸ਼ ਕੀਤੀ ਆ, ਸਾਨੂੰ ਤਾਂ ਸਾਰੀ ਗੱਲ ਦਾ ਪਤਾ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ। ਚਲੋ ਇੱਕ ਬੇਨਤੀ ਆ ਕਿ ਇਸ ਕਿਤਾਬ ਨੂੰ ਵੱਧ ਤੋਂ ਵੱਧ ਤੁਸੀਂ ਲਾਓ, ਤਾਂ ਕਿ ਇਹ ਕਿਤਾਬ ਜਦੋਂ ਆਪਣੀ ਵਿਕਦੀ ਹੈ ਸੈਕਿੰਡ ਐਡੀਸ਼ਨ 'ਚ, ਜੋ ਤੁਸੀਂ ਦੱਸੋਗੇ ਵੀ ਜੋ ਹੋ ਸਕਦਾ ਵੀ ਗਲਤ ਰਹਿ ਗਾ, ਉਹਨਾਂ ਦੀ ਸਧਾਈ ਹੋ ਸਕੇ, ਰਹਿੰਦੀਆਂ ਫੋਟੋਆਂ ਲੱਗ ਸਕਣ। ਹੁਣ ਇਹੀ ਬੇਨਤੀ ਆ ਵੀ ਕਿਤਾਬ ਨੂੰ ਤੁਸੀਂ ਘਰ ਘਰ ਤੀਕਰ, ਵਿਦੇਸ਼ਾਂ ਤੀਕਰ ਪਹੁੰਚਦੀ ਕਰੋ। ਅਤੇ ਦੂਜੀ ਨਿੱਕੀ ਜਿਹੀ ਗੱਲ ਹੋਰ ਕਰਦਾ ਵੀ ਜਿੱਦਾਂ ਅਸੀਂ ਬਾਬਾ ਮੱਲ ਸਿੰਘ ਦੀ ਅਟਾਰੀ, ਗੁਰਨਾਮ ਸਿੰਘ ਸਿੱਧੂ ਕਹਿੰਦੇ ਵੀ ਢਹਿ ਰਹੀ, ਅਸੀਂ ਕਵਰ ਕਰਨ ਆਏ ਇੱਥੇ, ਉਹ ਵੀਡੀਓ ਵੀ ਨੈੱਟ 'ਤੇ ਪਈ ਆ, ਅਸੀਂ ਖੁਦ ਉੱਪਰ ਚੜ੍ਹ ਕੇ ਰਿਸਕ ਲੈ ਕੇ ਕਿਉਂ ਪਾਠ ਚੁੱਕੀ ਸੀ, ਕਵਰ ਕੀਤੀ। ਅਤੇ ਬਾਅਦ ਵਿੱਚ ਕੁਝ ਦਿਨਾਂ ਬਾਅਦ ਉਹ ਜਦੋਂ ਇੱਥੇ ਨਹੀਂ ਕੋਈ ਮਸਲਾ ਹੱਲ ਹੋਇਆ, ਇਹ ਸਰਕਾਰ ਤੱਕ ਵੀ ਪਹੁੰਚ ਕਰੀ, ਜਦੋਂ ਢਹਿਣ ਦੀ ਸਕੀਮ ਹੋਈ, ਸਿੱਧੂ ਸਾਹਿਬ ਨੇ ਮੈਨੂੰ ਫੋਨ ਕਰਿਆ ਸ਼ਾਮ ਨੂੰ, ਕਹਿੰਦੇ ਰਾਮ ਵੀ ਉਹੀ ਗੱਲ ਹੋ ਰਹੀ ਹੈ, ਕਿਹੜੀ ਤੋਂ ਬਦਲਦੇ ਸੀ ਵੀ ਉਹ ਢਾ ਦੇਣਗੇ। ਫਿਰ ਵੀ ਮੈਂ ਸਾਰਾ ਨਾਪਾ ਵੀ ਇਹ ਪਿੰਡ ਦਾ ਮਸਲਾ ਆਪਾਂ ਕੁਝ ਨਹੀਂ ਕਰ ਸਕਦੇ, ਫਿਰ ਵੀ ਅਸੀਂ ਫੇਸਬੁੱਕ 'ਤੇ ਉੱਥੇ ਲਿਖਿਆ ਉਹਦੇ ਚੜ੍ਹਾਇਆ ਵੀ ਸਾਂਭ ਸਕਦੇ ਹੋ ਤਾਂ ਤੁਸੀਂ ਸਾਂਭ ਲਓ, ਇਹ ਵਿਰਾਸਤ ਮੁੜ ਕੇ ਮਿਲਣੀ, ਠੀਕ ਹੈ ਨਾ। ਤਾਂ ਅਸੀਂ ਕੋਠਾ ਵੀ 20 ਸਾਲ ਬਾਅਦ ਧਾ ਕੇ ਪਾ ਲੈਂਦੇ ਹਾਂ, ਆਪਾਂ ਜਿਹੜੀ ਇਹ ਵਿਰਾਸਤ ਹੈਗੀ ਨਾ ਮੁੜ ਕੇ ਪੈਣੀ ਨਹੀਂ। ਸੋ ਕੋਈ ਵਿਰਾਸਤ ਚੀਜ਼ ਹੁੰਦੀ ਆ, ਉਹ ਆਪਣੇ ਪੈਰ ਹੁੰਦੇ ਆ, ਬਾਬਾ ਮੱਲ ਦੇ ਚਾਰੇ ਪੁੱਤਰਾਂ ਰਲ ਕੇ ਇੱਥੇ ਬਣਾਈ ਸੀਗੀ, ਪਰ ਉਹ ਆਪਾਂ ਸਾਂਭ ਨਹੀਂ ਸਕਦੇ, ਆਪਣੀ ਨਲਾਇਕੀ। ਆਪਾਂ ਕੋਠੀਆਂ ਪਾਲਿਆ, ਬੜਾ ਕੁਛ ਪਾਲਿਆ, ਪਰ ਇਹ ਨਹੀਂ ਸਾਂਭ ਸਕੀ। ਇਹ ਕੋਈ ਇਕੱਲਾ ਗੁਰਨਾਮ ਸਿੱਧੂ ਨਹੀਂ, ਗੁਰਨਾਮ ਸਿੰਘ ਸਿੱਧੂ ਨਹੀਂ ਸਾਂਭ ਸਕਦਾ, ਕੋਈ ਪੰਚਾਇਤ ਜਾਂ ਸਰਪੰਚ ਕੋਈ ਨਹੀਂ ਸਾਂਭ ਸਕਦਾ, ਕੋਈ ਪੱਤਰਕਾਰ ਨਹੀਂ ਸਾਂਭ ਸਕਦਾ। ਇਹਦੀਆਂ ਗੱਲਾਂ ਵਿੱਚ ਪਿੰਡ ਦੀ ਲੋੜ ਹੁੰਦੀ ਆ, ਪਰ ਪਿੰਡ ਨੇ ਆਪਦਾ ਬਣਦਾ ਫਰਜ਼ ਨਹੀਂ ਨਿਭਾਇਆ, ਇਹ ਅੱਪ ਤੋਂ ਵਿਰਾਸਤ ਖੁਸ਼ ਗਈ। ਸੋ ਜੇ ਕੋਈ ਅੱਗੇ ਵਿਰਾਸਤ ਬਾਰੇ ਗੱਲ ਕਰੇ, ਕਿਤਾਬ ਲਿਖੇ, ਤਾਂ ਉਹਦਾ ਸਹਿਯੋਗ ਦਿਓ। ਧੰਨਵਾਦ ਗੁਰਨਾਮ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਮੈਂ ਇੰਨਾ ਬੋਲਦਾ ਹੋਇਆ। ਖਿਮਾ ਦਾ ਰਚਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਨਾਮ ਸਿੰਘ ਜੀ ਨੇ ਆਪਣੇ ਵਿਚਾਰ ਪੇਸ਼ ਕੀਤੇ ਹੈ। ਅਖੀਰ ਦੇ ਵਿੱਚ ਮੈਂ ਬੇਨਤੀ ਕਰਦਾ ਹੈ, ਇਸ ਕਿਤਾਬ ਬਾਰੇ ਦੋ ਸ਼ਬਦ ਜਿਨ੍ਹਾਂ ਨੇ ਲਿਖੇ ਹੈ, ਗੁਰਵਿੰਦਰ ਸਿੰਘ ਉਰਫ ਗਗਨ ਹਰਸ਼, ਜੋ ਕਿ ਉਹ ਵੀ ਲੇਖਕ ਹੈ ਇੱਕ, ਅਤੇ ਜਿਨ੍ਹਾਂ ਨੇ ਸਹਿਯੋਗ ਵੀ ਬਹੁਤ ਦਿੱਤਾ ਹੈ, ਉਹ ਵੀ ਆਪਣੇ ਚੰਦ ਸ਼ਬਦਾਂ ਦੇ ਰਾਹੀਂ ਵਿਚਾਰ ਵੀ ਪੇਸ਼ ਕਰਨਗੇ, ਅਤੇ ਆਈਆਂ ਸੰਗਤਾਂ ਦਾ
ਧੰਨਵਾਦ ਵੀ ਕਰਨਗੇ। ਗੁਰਵਿੰਦਰ ਸਿੰਘ ਜੀ, ਗਗਨ ਹਰਸ਼ ਆਪਣੇ ਵਿਚਾਰ ਪੇਸ਼ ਕਰਨਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪ੍ਰਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਿਤਾਬ ਦੀ ਪਹਿਲੀ ਮੁਬਾਰਕਬਾਦ ਤੇ ਮੈਂ ਆਪਣੇ ਆਪ ਨੂੰ ਦਿੰਦਾ ਕਿ ਇਸ ਤਰ੍ਹਾਂ ਦੀ ਹਿਸਟੋਰੀਕਲ ਕਿਤਾਬ, ਇੱਕ ਇਤਿਹਾਸਿਕ ਕਿਤਾਬ ਦੇ ਦੋ ਸ਼ਬਦ ਲਿਖਣ ਦਾ ਜਿਹੜਾ ਜ਼ਿੰਮਾ ਉਹ ਮੇਰੇ ਹਿੱਸੇ ਆਇਆ। ਇਹ ਮੇਰੀ ਆਪਣੇ ਆਪ ਨੂੰ ਪਹਿਲੀ ਮੁਬਾਰਕਬਾਦ ਹੈ। ਦੂਸਰੀ ਮੁਬਾਰਕਬਾਦ ਸਾਡੇ ਸਕੂਲ ਅਧਿਆਪਕ ਮਾਸਟਰ ਗੁਰਨਾਮ ਸਿੰਘ ਸਿੱਧੂ ਜੀ ਨੂੰ ਹੈ ਕਿ ਉਹਨਾਂ ਨੇ ਇਹ ਕਿਤਾਬ ਲਿਖੀ ਹੈ। ਤੀਸਰੀ ਮੁਬਾਰਕਬਾਦ ਸਾਰੀ ਸਿੱਧੂ ਬਰਾੜ ਕੌਮ ਨੂੰ ਆ, ਗੋਤ ਨੂੰ ਆ ਕਿ ਉਹਨਾਂ ਉੱਤੇ ਇਹ ਕਿਤਾਬ ਲਿਖੀ ਗਈ ਹੈ। ਅਤੇ ਚੌਥੀ ਮੁਬਾਰਕਬਾਦ ਆ ਜਿਹੜੀ ਉਹ ਸਮੁੱਚੇ ਪਿੰਡ ਨੂੰ ਆ ਕਿ ਇਸ ਤਰ੍ਹਾਂ ਦਾ ਉਪਰਾਲਾ, ਇਸ ਤਰ੍ਹਾਂ ਦਾ ਜਿਹੜਾ ਇੱਕ ਸਮਾਗਮ ਆ ਉਹ ਕਿਸੇ ਪਿੰਡ ਦੇ ਵਿੱਚ ਹੋ ਰਿਹਾ। ਹੋਰ ਬਹੁਤ ਤਰ੍ਹਾਂ ਦੇ ਸਮਾਗਮ ਹੁੰਦੇ ਆ, ਪਰ ਕਿਤਾਬ ਅਰਪਣ ਦਾ, ਕਿਤਾਬਾਂ ਦੀ ਘੁੰਡ ਚੁਕਾਈ ਦਾ, ਕਿਤਾਬਾਂ ਦੇ ਸੰਬੰਧ ਦੇ ਵਿੱਚ ਜੇ ਕੁਛ ਸਮਾਗਮ ਕਿਸੇ ਪਿੰਡ 'ਚ ਵੀ ਹੋ ਰਿਹਾ ਤਾਂ ਉਹ ਪਿੰਡ ਉਸ ਵਧਾਈ ਦਾ ਹੱਕਦਾਰ ਆ। ਇੱਥੇ ਇੱਕ ਸਵਾਲ ਉੱਠਦਾ ਵੀ ਕਿਤਾਬਾਂ ਨੂੰ ਆਪਾਂ ਇੰਨੀ ਮਹੱਤਤਾ ਕਿਉਂ ਦਿੰਦੇ ਹਾਂ? ਵੀ ਕਿਤਾਬਾਂ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਕਿਤਾਬ ਦਾ ਸਮਾਗਮ ਹੋਈ, ਹੈ ਨਾ। ਇੱਕ ਸਵਾਲ ਇੱਕ ਲਾਈਨ ਦੇ ਵਿੱਚ ਹੈ ਕਿ ਕਿਤਾਬਾਂ ਪੜ੍ਹਨੀਆਂ ਸਾਡੇ ਲਈ, ਕਿਤਾਬਾਂ ਖਰੀਦਣੀਆਂ ਸਾਡੇ ਲਈ ਕਿਉਂ ਜ਼ਰੂਰੀ ਹੈ? ਇੱਕ ਸਵਾਲ ਹੈ। ਤੁਸੀਂ ਦੁਨੀਆਂ ਦਾ ਕੋਈ ਵੀ ਧਰਮ ਦੇਖ ਲਓ, ਦੁਨੀਆਂ ਦਾ ਕਿਤੇ ਵੀ, ਅੰਤਿਮ ਦੇ ਉੱਤੇ ਉਹ ਇੱਕ ਕਿਤਾਬ ਦੇ ਵਿੱਚ ਆਪਦਾ ਪੂਰਾ ਗਿਆਨ ਸੌਂਪਦਾ। ਕੋਈ ਵੀ ਧਰਮ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਉਹਨਾਂ ਦੀ ਇੱਕ ਧਾਰਮਿਕ ਹੋਲੀ ਬੁੱਕਸ ਨੇ, ਉਹਨਾਂ ਦੀ ਧਾਰਮਿਕ ਕਿਤਾਬਾਂ ਨੇ, ਉਹਨਾਂ ਵਿੱਚ ਉਹਨਾਂ ਦਾ ਪੂਰਾ ਫਲਸਫਾ ਪਿਆ ਹੁੰਦਾ। ਅਸੀਂ ਆਪਦੀ ਸਿੱਖ ਕੌਮ ਦੀ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡਾ ਪੂਰਾ ਸਿੱਖ ਫਲਸਫਾ ਪਿਆ, ਮੱਧ ਕਾਲ ਦੇ ਵਿੱਚ ਲਿਖਿਆ ਹੋਇਆ ਪੂਰੇ ਦਾ ਪੂਰਾ ਫਲਸਫਾ, ਜਿਹੜਾ ਪਿੱਛੇ ਪੁਰਾਤਨ ਨੂੰ ਵੀ ਮਤਲਬ ਦੱਸਦਾ ਅਤੇ ਆਉਣ ਵਾਲੀ ਭਵਿੱਖ ਦੀਆਂ ਗੱਲਾਂ ਵੀ ਜਿਹਦੇ ਵਿੱਚ ਨੇ, ਹੈ ਨਾ। ਉਹ ਪੂਰਾ ਫਲਸਫਾ ਇੱਕ ਕਿਤਾਬ ਦੇ ਵਿੱਚ ਹੁੰਦਾ। ਅਤੇ ਕਿਤਾਬ ਇਸ ਲਈ, ਕਿਤਾਬ ਦੇ ਨਾਲ ਜੁੜਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਗਿਆਨ ਆ ਜਿਹੜਾ ਅੱਖਰ ਗਿਆਨ ਆ, ਸ਼ਬਦ ਨੂੰ ਗੁਰੂ ਕਹਿੰਦੇ ਹਾਂ ਅਸੀਂ, ਅਤੇ ਸ਼ਬਦ ਦੀ ਜਿਹੜੀ ਰੇਂਜ ਆ, ਸ਼ਬਦ ਦੀ ਜਿਹੜੀ ਪਾਵਰ ਹੈ ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਉਹ ਸਾਨੂੰ ਸਾਡੇ ਦਸ ਗੁਰੂ ਸਾਹਿਬਾਨਾਂ ਤੋਂ ਹੀ, ਮਤਲਬ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ, ਹੈ ਨਾ, ਵਿੱਚ ਛੇ ਗੁਰੂਆਂ ਦੀ ਬਾਣੀ ਹੈ, ਭਗਤਾਂ ਦੀ ਹੈ, ਭੱਟਾਂ ਦੀ ਹੈ, ਉਹਨਾਂ ਦੀ ਪਤਾ ਲੱਗਦਾ ਵੀ ਸ਼ਬਦ ਦੀ ਮਹੱਤਤਾ ਜਿਹੜੀ ਕੀ ਹੈ। ਹੁਣ ਦੂਸਰਾ ਸਵਾਲ ਇੱਥੇ ਇਹ ਉੱਠਦਾ, ਚਲੋ ਕਿਤਾਬਾਂ ਤਾਂ ਅਸੀਂ ਖਰੀਦਣੀਆਂ, ਦੁਨੀਆਂ ਵਿੱਚ ਕਿੰਨੀਆਂ ਹੀ ਕਿਤਾਬਾਂ ਨੇ। ਅਸੀਂ ਕਿਤੇ ਬੁੱਕ ਸਟੋਰ 'ਤੇ ਜਾਵਾਂਗੇ, ਕਿਤੇ ਅੱਡਿਆਂ 'ਤੇ ਜਾਂਦੇ ਹਾਂ ਵੀ ਹੁਣ ਕਿਹੜੀਆਂ ਕਿਤਾਬਾਂ ਖਰੀਦਣੀਆਂ ਸੀ, ਉਹ ਸਵਾਲ ਨੂੰ ਵੀ ਛੱਡ ਕੇ ਜੇ ਵੇਖੀਏ ਵੀ ਇਹ ਕਿਤਾਬ ਅਸੀਂ ਕਿਉਂ ਖਰੀਦੀਏ। ਇੱਥੇ ਇਕੱਲਾ ਸਵਾਲ ਆਉਂਦਾ ਵੀ ਕਿੰਨੀਆਂ ਕਿਤਾਬਾਂ, ਉਹਦੇ ਵਿੱਚੋਂ ਇੱਕ ਕਿਤਾਬ ਚੁਣਨੀ ਆ ਤੁਸੀਂ, ਅਤੇ ਦਾਸਤਾਂ ਸਿੱਧੂ ਬਰਾੜ ਕਿਤਾਬ ਅਸੀਂ ਕਿਉਂ ਲਈਏ, ਮਤਲਬ ਇੱਥੇ ਅਸੀਂ ਇਕੱਤਰ ਹੋਏ, ਅਸੀਂ ਇਹ ਕਿਤਾਬ ਨੂੰ ਕਿਉਂ ਖਰੀਦੀਏ, ਹੈ ਨਾ। ਇਹਦੇ 'ਤੇ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ। ਇਹ ਕਿਤਾਬ ਵਾਰਤਕ ਦੇ ਰੂਪ ਦੇ ਵਿੱਚ ਹੈ ਅਤੇ ਇਹਦੀ ਵੰਨਗੀ ਹੈ ਜਿਹੜੀ ਉਹ ਇਤਿਹਾਸ ਹੈ। ਜਿਹੜੇ ਬੰਦੇ ਥੋੜ੍ਹਾ ਬਹੁਤਾ ਕੁਛ ਲਿਖਦੇ ਕਰਦੇ ਆ, ਮੰਨ ਲਓ ਕੋਈ ਕਵਿਤਾ ਲਿਖਦਾ ਬੰਦਾ, ਕੋਈ ਗੀਤ ਲਿਖਦਾ, ਪੋਇਟਰੀ ਕਰਦਾ ਬੰਦਾ, ਉਹ ਰਜਾਈ 'ਚ ਬੈਠਾ ਕਰ ਸਕਦਾ, ਉਹ ਏਸੀ ਕਮਰੇ ਦੇ ਵਿੱਚ ਬੈਠਾ ਕਰ ਸਕਦਾ, ਜਿੱਥੇ ਉਹਦੀ ਕੋਈ ਤੁਕ ਅੜਦੀ ਹੈ ਕਿ ਜਿੱਥੇ ਉਹਨੂੰ ਕਈ ਵਾਰੀ ਲੱਗਦਾ ਵੀ ਹਜੇ ਮੇਰਾ ਮਾਹੌਲ ਨਹੀਂ ਬਣ ਰਿਹਾ, ਉਹ 2 ਘੰਟੇ ਸੌਂਗੇ, ਹੋ ਸਕਦਾ ਦਿਮਾਗ ਨੂੰ ਫਰੈਸ਼ ਕਰਕੇ ਫਿਰ ਉੱਥੋਂ ਨਵਾਂ ਸ਼ੁਰੂ ਕਰ ਲਏ। ਮੈਨੂੰ ਲੱਗਦਾ ਇਹ ਚੀਜ਼ ਵੀ ਉਹ ਕਰ ਸਕਦਾ ਦੁਬਾਰਾ, ਪਰ ਇਤਿਹਾਸ ਐਂ ਨਹੀਂ ਲਿਖੇ ਜਾਂਦੇ। ਇਤਿਹਾਸ ਲਿਖਣ ਲਈ ਗਲੀਆਂ ਦੀ ਖਾਕ ਰੇਤਾ ਛਾਨਣਾ ਪੈਂਦਾ ਤੁਹਾਨੂੰ, ਜੇ ਕਿਤੇ ਕੋਈ ਗੱਲ ਅੜ ਗਈ ਹੈ ਤੁਹਾਨੂੰ ਜੈਸਲਮੇਰ ਜਾਣਾ ਪਵੇ, ਅਤੇ ਗਏ ਨੇ ਮਾਸਟਰ ਜੀ। ਇਹ ਸਾਡੀ ਜੋ ਵੀ ਬੰਦਾ ਕੋਈ ਇਤਿਹਾਸ ਲਿਖਦਾ, ਕਦੇ ਵੀ ਤੁਸੀਂ ਲਿਖੋਗੇ ਜਿੱਥੇ ਕੋਈ ਘੁੰਡੀ ਅੜ ਗਈ ਉੱਥੇ ਤੁਸੀਂ ਰਜਾਈ 'ਚ ਬਹਿ ਕੇ ਨਹੀਂ ਉਹ ਕੰਮ ਕਰ ਸਕਦੇ, ਜਾਂ ਤੁਸੀਂ ਏਸੀ ਵਾਲੇ ਕਮਰੇ 'ਚ ਬਹਿ, ਉਹਨੂੰ ਖਾਣੀ ਮਿਲਤਾਂ ਕਿਸੇ ਦੀਆਂ ਕਰਨੀਆਂ ਪੈਣ ਕਿੰਨੀਆਂ, ਕਿਸੇ ਦੇ ਹਾੜੇ ਕੱਢਣੇ ਪੈਣ, ਕਿਸ ਇਤਿਹਾਸ ਲਿਖਣਾ ਖੰਡੇ ਦੀ ਧਾਰ 'ਤੇ ਤੁਰਨਾ ਅਤੇ ਇਤਿਹਾਸ ਸਾਹਮਣਾ, ਇਦੋਂ ਵੱਡੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ। ਸਾਡੀ ਪਹਿਲੀ ਜ਼ਿੰਮੇਵਾਰੀ ਆ ਹਰ ਕੌਮ ਦੀ, ਮੈਂ ਇਹ ਕਹਿੰਦਾ ਵੀ ਸਾਡੀ ਗੱਲੀ ਹਰ ਬੰਦੇ ਦੀ, ਹਰ ਕੌਮ ਦੀ ਜ਼ਿੰਮੇਵਾਰੀ ਆ ਕਿ ਉਹ ਆਪਦਾ ਇਤਿਹਾਸ ਸਾਂਭੇ। ਹੁਣ ਇੱਥੇ ਫਿਰ ਇੱਕ ਅਗਲਾ ਸਵਾਲ ਪੈਦਾ ਹੁੰਦਾ ਵੀ ਇਤਿਹਾਸ ਦੀਆਂ ਬਹੁਤ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ, ਫਿਰ ਇਹ ਕਿਤਾਬ ਅਸੀਂ ਕਿਉਂ ਖਰੀਦੀਏ? ਤਾਂ ਇਤਿਹਾਸ ਬਾਰੇ ਤੁਸੀਂ ਜਦੋਂ ਕਿਆਸ ਲਾਈਆਂ ਲਾਈਆਂ ਜਾਂਦੀਆਂ ਸੀ ਵੀ ਬੰਦਾ ਐਂ ਪੈਦਾ ਹੋਇਆ, ਬੰਦਾ ਉਵੇਂ ਪੈਦਾ ਹੋਇਆ, ਹੈ ਨਾ, ਫਿਰ ਡਾਰਵਿਨ ਦੀ ਇੱਕ ਥੀਰੀ ਆਉਂਦੀ ਹੈ ਵੀ ਉਹ ਕਹਿੰਦਾ ਵੀ ਬੰਦਾ ਬਾਂਦਰ ਦੀ ਇੱਕ ਵਿਸ਼ੇਸ਼ ਪ੍ਰਜਾਤੀ ਤੋਂ ਪੈਦਾ ਹੋਇਆ। ਉਦੋਂ ਜਦੋਂ ਪਿੱਛੇ ਨੂੰ ਜਾਓਗੇ ਤੁਸੀਂ, ਤੁਹਾਨੂੰ ਬਹੁਤ ਕਿਤਾਬਾਂ ਮਿਲ ਜਾਣੀਆਂ ਦੁਨੀਆਂ ਦੀਆਂ ਵੱਡੀਆਂ ਲਾਇਬ੍ਰੇਰੀਆਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਉਹ ਕਿਤਾਬਾਂ ਪਈਆਂ ਨੇ। ਮਨੁੱਖ ਜਿਹੜਾ ਕਿਵੇਂ ਗਰੋਥ ਕਰਦਾ, ਕਬੀਲਿਆਂ ਦੇ ਵਿੱਚ ਰਹਿੰਦਾ ਸੀ, ਕਿਵੇਂ ਅੱਗ ਦੀ ਖੋਜ ਹੋਈ, ਪਹੀਏ ਦੀ ਖੋਜ ਹੋਈ, ਉਹ ਕਿਤਾਬਾਂ ਤੁਹਾਨੂੰ ਬਹੁਤ ਮਿਲ ਜਾਣੀਆਂ।
ਉਹ ਲੜੀ ਜਦੋਂ ਜੋੜਦੇ ਆਓਗੇ ਤੁਸੀਂ ਪਿੱਛੋਂ ਲੱਗ ਲਓਗੇ, ਉੱਧਰ ਨੂੰ ਹੋ ਚੱਲ ਰਹੀ ਹੈ, ਇੱਧਰ ਨੂੰ ਆ ਰਹੀ ਹੈ, ਤੁਹਾਡੀ ਇੱਕ ਥਾਂ 'ਤੇ ਆ ਕੇ ਇਹ ਲੜੀ 'ਤੇ ਖੜੀ ਟੁੱਟਣੀ ਹੈ, ਉਹ ਕਿੱਥੇ ਆ ਕੇ ਟੁੱਟੂ? ਤੁਹਾਡੇ ਕੋਲ ਆ ਕੇ। ਹੁਣ ਮੰਨ ਲਓ ਜਿਵੇਂ ਮਾਸਟਰ ਸਤਿਕਾਰਯੋਗ ਮਾਸਟਰ ਬਾਲ ਬਹਾਦਰ ਸਿੰਘ ਜੀ ਨੇ ਗੱਲ ਕਰੀ ਵੀ ਸਿੱਧੂ ਦੇ ਸਿੱਧੂ ਬਰਾੜਾਂ ਦੇ ਇਤਿਹਾਸ ਬਾਰੇ ਜੋ ਦੋ ਤਿੰਨ ਕਿਤਾਬਾਂ ਉਹਨਾਂ ਨੇ ਰੈਫਰੈਂਸ ਦਿੱਤਾ। ਹੁਣ ਇਹਦੇ 'ਚ ਇੱਕ ਸਵਾਲ ਫਿਰ ਪੈਦਾ ਹੁੰਦਾ ਵੀ ਇਹੀ ਕਿਤਾਬ ਕਿਉਂ ਰਹੀ, ਉਹ ਕਿਤਾਬਾਂ ਵੀ ਪੜ੍ਹੀਆਂ ਜਾ ਸਕਦੀਆਂ। ਹੁਣ ਫਿਰ ਮੈਂ ਇਸ ਕਿਤਾਬ ਦੇ ਉੱਤੇ ਅੱਗੇ ਆਊਂਗਾ। ਇਹ ਤੁਹਾਡੀ ਉਹ ਕੜੀ ਜੋੜਦੀ ਆ, ਇਹ ਇਹ ਤੁਹਾਡਾ ਨਾਂ ਲੈ ਕੇ, ਤੁਹਾਡੇ ਪਿਓ ਦਾ ਨਾਂ ਲੈ ਕੇ, ਤੁਹਾਡੇ ਦਾਦੇ ਦਾ ਕੁਰਸੀ ਨਾਮ ਆਉਂਦਾ ਇਹਦੇ 'ਚ, ਇਹ ਤੁਹਾਡੇ ਲਈ ਤਾਂ ਜ਼ਰੂਰੀ ਹੈ। ਅਤੇ ਇਹ ਕਿਤਾਬ ਮੈਨੂੰ ਲੱਗਦਾ, ਮੰਨ ਲਓ ਹੁਣ ਸਿੱਧੂ ਬਰਾੜਾ ਸਾਡੇ ਧੀਆਂ ਸਾਡੀਆਂ ਭੈਣਾਂ ਉਹ ਵਿਆਹ ਕੇ ਜਦੋਂ ਢਿੰਡੋ ਆਉਂਦੇ ਜਾਂ ਕਿਤੇ ਹੋਰ ਗੋਦ ਦੇ ਵਿੱਚ ਜਾਂਦੀਆਂ, ਮੈਨੂੰ ਲੱਗਦਾ ਵੀ ਤੋਹਫੇ ਦੇ ਰੂਪ ਦੇ ਵਿੱਚ ਉੱਥੇ ਵੀ ਦਿਓ, ਤਾਂ ਕਿ ਜਿਹੜਾ ਉਹਨਾਂ ਦਾ ਬੱਚਾ ਉਹਨੂੰ ਪਿਓ ਦੇ ਇਤਿਹਾਸ, ਮੰਨ ਹੁਣ ਸਿੱਧੂਆਂ ਨੂੰ ਸਿੱਧੂ ਦੇ ਇਤਿਹਾਸ ਦਾ ਪਤਾ ਲੱਗ ਗਿਆ, ਹੁਣ ਕਹਿੰਦਾ ਮਾਂ ਦਾ ਇਤਿਹਾਸ ਕੀ ਆ, ਤਾਂ ਇਹ ਕਿਤਾਬ ਇਹ ਰੋਲ ਵੀ ਵੱਡਾ, ਬਹੁਤ ਵੱਡਾ ਅਦਾ ਕਰੂਗੀ ਉੱਥੇ ਵੀ। ਹਾਂ ਯਾਰ, ਮੈਨੂੰ ਮੇਰੇ ਮਾਂ ਦੇ ਇਤਿਹਾਸ ਦਾ, ਗੋਤ ਦੇ ਪਿੱਛੇ ਵੀ ਪਤਾ, ਜਿਹੜੇ ਗੋਤ ਆ ਨਾ ਕਬੀਲ, ਗੋਤ ਦੀ ਵੈਸੇ ਕੰਟਰੋਵਰਸ਼ੀਅਲ ਗੱਲ, ਇਹਨੂੰ ਲੰਬੀ ਨਹੀਂ ਖਿੱਚਦੇ। ਕਈ ਵਾਰੀ ਆਪਣਾ ਐਂ ਹੁੰਦਾ ਗੋਤ ਦਾ ਭਾਵ ਦੇ ਨਾਲ ਕਿਉਂ ਲਾਉਂਦੇ ਹਾਂ, ਗੋਤ ਕਬੀਲਿਆਂ 'ਚੋਂ ਪੈਦਾ ਹੋਏ ਆ, ਉਹਦੇ ਵਿੱਚ ਜ਼ਿਕਰ ਵੀ ਹੈ, ਹੈ ਨਾ। ਜੇ ਤਾਂ ਅਸੀਂ ਗੋਤ ਘੌਂਸ ਲਈ ਦਿਖਾਉਂਦੇ ਹਾਂ ਵੀ ਜਾਂ ਆਪਦੀ ਮਤਲਬ ਕਈ ਵਾਰੀ ਅਪਰ ਕਾਸਟ ਲੋਅਰ ਕਾਸਟ ਦੇ ਲੈਵਲ 'ਤੇ ਅਸੀਂ ਉਹਨੂੰ ਸ਼ੋਅ ਕਰਦੇ ਹਾਂ, ਫਿਰ ਤਾਂ ਹੈ ਉਹ ਨੈਗੇਟਿਵ ਨਕਾਰਾਤਮਕ। ਪਰ ਕਈ ਵਾਰੀ ਅਸੀਂ ਆਪਦੇ ਗੋਤ ਦਾ ਸ਼ਾਨਾ ਮੱਤਾ ਇਤਿਹਾਸ 'ਤੇ ਪ੍ਰਾਊਡ ਫੀਲ ਕਰਦੇ ਹਾਂ, ਮਾਣ ਕਰਦੇ ਹਾਂ, ਯਾਰ ਮੇਰੇ ਗੋਤ ਦਾ ਇਤਿਹਾਸ, ਤਾਂ ਉਹ ਚੰਗੀ ਗੱਲ ਹੈ, ਤੁਹਾਡਾ ਇਤਿਹਾਸ ਨਾਲ ਜੁੜਨਾ। ਇੱਕ ਤਾਂ ਇਹਦੇ ਲਈ ਇਹ ਤਾਂ ਤੁਹਾਡੇ ਲਈ ਜਿਹੜੀ ਉਹ ਖਰੀਦਣੀ ਜ਼ਰੂਰੀ ਹੈ, ਅਤੇ ਸਮਾਂ ਹੈ ਨਹੀਂ, ਅਤੇ ਬੋਲਣ ਲਈ ਜਿਹੜੀਆਂ ਫੀਲਿੰਗਸ ਆ, ਭਾਵਨਾਵਾਂ, ਗੱਲਾਂ ਬਹੁਤ ਜ਼ਿਆਦਾ ਨੇ, ਅਤੇ ਕਿਸੇ ਸ਼ਬਦ ਦੇ ਵਿੱਚ, ਕਿਸੇ ਗੱਲਬਾਤ ਦੇ ਵਿੱਚ ਕੋਈ ਕਹਿਣ 'ਚ ਕੁਤਾਹੀ ਹੋ ਗਈ ਹੋਵੇ, ਮੇਰੀ ਜਾਣਕਾਰੀ ਕਿਸੇ ਵਿਸ਼ੇ ਦੇ ਉੱਤੇ ਜਾਂ ਕਿਤੇ ਜਾ ਕੇ ਕੱਚ ਕਰਨ ਹੋਵੇ, ਇਹਦੇ ਲਈ ਵੀ ਮੈਂ ਮਾਫ਼ੀ ਮੰਗਦਾ। ਅਤੇ ਧੰਨਵਾਦ ਦੇ ਤੌਰ 'ਤੇ ਜਿੰਨੇ ਵੀ ਸੱਜਣ ਇੱਥੇ ਆਏ, ਆਪਣਾ ਕੀਮਤੀ ਸਮਾਂ ਕੱਢਿਆ ਉਹਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ। ਅਤੇ ਬਾਕੀ ਆ ਰਸਮ ਦੱਸ ਜੇ ਆਪਣਾ ਤੁਹਾਨੂੰ ਦੱਸਿਆ ਜਾਏਗਾ, ਹੋ ਜਾਏਗੀ, ਅਤੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਆਪਣੇ ਵੱਲੋਂ ਜਾਣਕਾਰੀ ਦਿੱਤੀ ਹੈ ਜਿੰਨੀ ਵੀ ਹੋ ਸਕਦੀ ਹੈ, ਸੋ ਮੈਂ ਬੇਨਤੀ ਕਰਦਾ ਹੈ ਮਾਸਟਰ ਜਸੇਰ ਸਿੰਘ ਜੀ, ਪ੍ਰਿੰਸੀਪਲ ਸਾਹਿਬ ਉਹ ਵੀ ਸਟੇਜ 'ਤੇ ਆਉਣਗੇ, ਨਾਲ ਨੰਬਰਦਾਰ ਭਗਵਾਨ ਸਿੰਘ ਜੀ, ਸਾਡੇ ਪਿੰਡ ਦੇ ਸਰਪੰਚ ਬਲਜਿੰਦਰ ਸਿੰਘ ਸਿੱਧੂ ਸਾਹਿਬ ਉਹ ਵੀ ਸਟੇਜ 'ਤੇ ਆਉਣਗੇ, ਅਤੇ ਮਾਸਟਰ ਮਹਿੰਦਰ ਸਿੰਘ ਜੀ ਉਹ ਵੀ ਬਿੱਬਰ ਸਾਹਿਬ ਜੀ ਆਏ ਹੋਏ ਸਾਡੇ ਕੋਲ, ਇਹ ਵੀ ਸਟੇਜ 'ਤੇ ਆਉਣਗੇ, ਤਾਂ ਕਿ ਆਪਾਂ ਜੋ ਪੁਸਤਕ ਹੈ ਉਹਨਾਂ ਦੀ ਭੁੰਡ ਚੁਕਾਈ ਕਰ ਸਕੀਏ। ਸੋ ਮੈਂ ਸਾਰੇ ਹੀ ਮਾਸਟਰ ਬਲਬਾ ਦੱਸ ਜੀ ਸਿੱਧੂ ਸਾਹਿਬ ਅਤੇ ਹੋਰ ਵੀ ਪ੍ਰਬੰਧ ਦੇ ਸੱਜਣ ਆਏ ਆ, ਪਰ ਸਟੇਜ 'ਤੇ ਇਹਨਾਂ ਆਪਣਾ ਹੋਣਾ ਨਹੀਂ ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਇਹ ਜੋ ਪੁਸਤਕ ਆ ਦਾਸਤਾਨ ਸਿੱਧੂ ਬਰਾੜ ਮਾਟਪੁਰ ਸਾਹਿਬ ਗੁਰਨਾਮ ਸਿੰਘ ਜੀ ਨੇ ਲਿਖੀ ਹੈ, ਇਹਦੀ ਅਸੀਂ ਘੁੰਡ ਚੁਕਾਈ ਦੀ ਰਸਮ ਹੈ ਜੋ ਉਹ ਪੇਸ਼ ਕਰਦੇ ਹਾਂ, ਤਾਂ ਕਿ ਕਿਤਾਬ ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਪੁੱਜ ਸਕੇ। ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੋਂ ਸਾਰੀਆਂ ਸੰਗਤਾਂ ਨੇ ਇੱਦਾਂ ਹੀ ਬੈਠੇ ਰਹਿਣਾ ਭਾਈ। ਹਾਂਜੀ, ਤੁਸੀਂ ਦੇਖ ਰਹੇ ਸੀਗੇ ਮਾਸਟਰ ਗੁਰਨਾਮ ਸਿੰਘ ਜੀ ਕਲਿਆਣ ਵਾਲਿਆਂ ਵੱਲੋਂ ਕਿਤਾਬ ਜੋ ਰਿਲੀਜ਼ ਕੀਤੀ ਗਈ ਅੱਜ, ਦਾਸਤਾਨ ਸਿੱਧੂ ਬਰਾੜਾਂ ਦੀ। ਸੋ ਇਹ ਕਲਿਆਣ ਸੁੱਖਾ ਅਤੇ ਪੰਜੇ ਕਲਿਆਣਾਂ ਲਈ ਬਹੁਤ ਮਹੱਤਵਪੂਰਨ ਕਿਤਾਬ ਹੈ। ਲੋਕ ਅਰਪਣ ਕਿਤਾਬ ਸਮਾਗਮ ਰੱਖਿਆ ਗਿਆ ਸੀ, ਜਿਸ ਵਿੱਚ ਤੁਸੀਂ ਸਾਰਾ ਸਮਾਗਮ ਦੇਖ ਚੁੱਕੇ ਹੋ। ਸੋ ਜੇਕਰ ਵਧੀਆ ਲੱਗੀ ਵੀਡੀਓ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਬਹੁਤ ਬਹੁਤ। ਤੁਹਾਡੇ ਨਾਲ ਹੁਣੇ ਹੁਣੀ ਵਾਅਦਾ ਕੀਤਾ ਹੈ ਕਿ ਵੀ ਮੈਂ 2000 ਰੁਪਏ ਸਹਿਯੋਗ ਦੇਣਾ ਮਾਸਟਰ ਜੀ ਨੂੰ ਇਸ, ਅਤੇ ਮਾਸਟਰ ਗੁਰਨਾਮ ਸਿੰਘ ਜੀ ਸਿੱਧੂ ਸਾਹਿਬ ਕਹਿੰਦੇ ਨੇ ਵੀ ਬਹੁਤ ਬਹੁਤ ਧੰਨਵਾਦ ਆ ਮਾਸਟਰ ਮਹਿੰਦਰ ਸਿੰਘ ਜੀ ਰਿਟਾਇਰਡ BPO ਸਾਹਿਬ ਦਾ, ਅਤੇ ਨਾਲ ਹੀ ਮੈਂ ਧੰਨਵਾਦ ਕਰਦਾ ਹੈ ਜਿੰਨੇ ਵੀ ਪ੍ਰਵਾਨਤੇ ਸੱਜਣ ਆਏ ਹੋਏ ਹੈ ਮੇਰੇ ਪਿੰਡ ਦੇ ਹੈ ਜਾਂ ਬਾਹਰੋਂ, ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਹੋਈਆਂ ਹੈ, ਮਹਾਨ ਮਹਾਨ ਸ਼ਖਸੀਅਤਾਂ ਆਈਆਂ ਹੋਈਆਂ ਹੈ ਸਾਡੇ ਇਲਾਕੇ 'ਚੋਂ ਹੀ, ਸਾਡੇ ਪਿੰਡ ਦੇ ਪੈਦਾ ਹੋਏ
रूबी जी, रविंद्र शर्मा जी, जिन्हें तुम कहने हैं डेली बोर्ड के वो भी है, गोसंधु जी आज बैठी है, तो मास्टर परमीर सिंह, मास्टर परविंदर सिंह, मास्टर गुरमीर सिंह, मास्टर कुलदीप सिंह जी, तो केवल सिंह बाबे के जो कि जेल वार्डन ने अपने बठिंडे के वो भी इतने पहुंचे है, तो होर भी दमेश सिद्धू वाले जी ये भी साढ़े को पहुंचे है, भाई गुरप्रीत सिंह सिद्धू साहब खोल के दिखाओ माड़ी जी पहला पन्ना दास्तान सिद्धू बराड़ा मैं आखिरी पन्ना खोल के दिखाओ मगरला इंटरफेस दिखाओ ठीक है।